एलिजिबिलिटी टेस्ट बेशक वो स्टेट लेवल का होवे जां वो सेंटर लेवल का होवे, उहदे विच सब तो इंपॉर्टेंट पेपर फर्स्ट है जिसनों चाइल्ड डिवेलपमेंट एंड पेडागोजी किया जाता है। ये पेपर क्यों इंपॉर्टेंट है? क्योंकि इस दी एप्लीकेशन ना सिर्फ दूसरे पेपर दी पैडागॉजी ते बल्कि तुहाडी लाइफ विच भी हो सकती है। इस दे सिलेबस विच जिन्ना भी सिलेबस इंपॉर्टेंट है, बहुत सारे बच्चों नूं ये डिफिकल्ट लगता है क्योंकि इहदे विच प्याजे, कोलबर्ग, वेगोस्की, कंसेप्ट ऑफ डिवेलपमेंट, ये सारा कुछ आ जाता है। इस नूं मैं चाहांगा एक स्पाइरल अप्रोच नाल टीच करना। स्पाइरल अप्रोच दे विच पहला असीं किसी भी कंसेप्ट नूं, पेपर नूं हल्का जां सारा बेसिक समझ लैंदे हां, जिद्दां रीडिंग नूं स्किमिंग दे नाल एक उपरी नजरे, एक एक थोड़ा थोड़ा पढ़ के असीं उस नूं समझ लैंदे हां। इस वीडियो विच असीं इस पेपर दा बेस बनावांगे, लगभग बेसिक कंसेप्ट जां आइडियाज गेन करांगे। ओह गेन करन लई असीं सब तो पहला ये देखदे हां, कोशिश करांगे, कोशिश नहीं 100% यही होएगा कि नोन टू अननोन अप्रोच होवे। नोन की तुसीं जानदे हां, तुसीं जानदे हो कि एक बर्थ वेले बच्चा किहो जिहा हुंदा है, 2 साल का, 4 साल का, 6 साल का, 8 साल का, 12 साल का बच्चा, हर साइज के बच्चे देखे हैं। ते ये भी तुसी जानते होगे कि ये जो बच्चा एक बर्थ लेंदा है, बर्थ तो पहला 9 महीने वो माँ के पेट विच रहिंदा है, ते जदों वो ये सफर शुरू हुंदा है 9 महीने वाला, तो एक सैल तो डिवेलप हुंदा है। ठीक, उसनों देखने लई असीं ये देख सकते हां कि एक सैल किवें, एक सैल ए जो वड्डे आकार विच है, एग सैल है, जो फीमेल दी बॉडी चो ओवरी चो एक चो रिलीज हुंदा है, ते दूसरा स्पर्म सैल है जो मेल रिलीज करता है। जो ए सैल एक ते ए सैल दूसरा मिल जाते हैं, असि इस नूं इन डेप्थ विच नहीं समझांगे, जिन्ना साडे पेपर लई जरूरी है उन्ना ही समझण दी कोशिश करांगे। ए सैल मिलके एक सैल बन जाते हैं, एक सैल मिलके अगे की हुंदा है कि ये एक सैल है, एक सैल दी फर्दर डिवीजन होनी शुरू हो जाती है। इस वीडियो च देख रहे हो एक सैल है, ए स्पर्म उस दे नाल मिल गया, ते स्पर्म दे मिलन तो बाद अगली प्रक्रिया जो कुदरत करती है इस दा टुकड़ा हो जाता है, मतलब एक सैल तो 2 सैल हो गए। हौली हौली ये थोड़ी देर बाद 2 तो 4 सैल हो जाते हैं, 4 तो इन्होंने 8 सैल हो जाना है, 8 तो इन्होंने 16 सैल हो जाने हैं, 32 सैल हो जाने हैं। इस तरह ये डिवीजन होंदी रहती है, ये डिवीजन जेड़ी एक 1 सैल टू 2, 2 तो 4, 4 तो 8, 8 तो 16, 16 तो 32, इस तरह डबल मल्टीप्लीकेशन ये हो रही है। ये की है, ये सिंपल इस बेस नो जे तुसी समझ जाओ ते तुसी आसानी नाल समझ जाओगे कि साडा साइज किवें बदलदा है। ठीक, मैं एक शब्द चुनिया है, अक्सर मैं करदा हां किसी थ्योरी नू समझना होवे, क्योंकि 20 साल तो इन्ना बार बार पढ़ के मैं उसका क्रक्स कढ लैंदा हां, ते तुहाडे सारे पेपर दा क्रक्स जिहड़ा है कढ के एक शब्द दे विच भी, शब्द क्रक्स नहीं होएगा, वो शब्द समझण विच सहायता तुहाडी करेगा, वो शब्द है चेंज। ठीक, पहला चेंज की चेंज इन साइज। ठीक, उस साइज विच की चेंज होया कि एक सैल सी। ठीक, नाल नाल ही जदों साइज विच चेंज हुंदा है तुसी देखोगे क्वांटिटी जां नंबर विच भी चेंज हुंदा है, जो नंबर विच चेंज हुंदा है उदों तुसी उसनू मेजर कर सकदे हो। एक डेवलपमेंट दा एक आस्पेक्ट है, एक सैल तो हुणी तुसी देखिया दो, एक 1 सैल तो 2 सैल, 2 तो 4। ठीक है, तो ये जिहड़ा सैल नंबर वध गए, ठीक है, एक तो 2, 2 तो फिर 4, और इसका साइज वड्डा होना शुरू हो गया। 9 महीने के बीच वो साइज इन्ना हो जाता है, बच्चा डिलीवर हो जाता है, जिसनों असी बर्थ कह देने हैं। बर्थ तो बाद दी प्रक्रिया की है कि वो एनवायरमेंट नाल इंटरैक्ट करता है, इथों वो सैल दे जरिए, जीन्स दे जरिए, वो
जीन्स जो हैरिडिटी पढ़ांगे तो एदे ते ही फोकस किया जाएगा। उन्हें जीन्स लेके आया है हुन एनवायरमेंट नाल इंटरैक्ट करेगा हुन सारी उदी लाइफ जिहड़ी है डेथ तक एक इंटरैक्शन नाल किहड़े मटीरियल जां सोशल इमोशनल कॉग्निटिव असीं अगे जाके पढ़दे हां। सो ए जिहड़े चेंज जिहड़े तुसीं देख सकते हो नंबर एक देखो तुसीं इत्थे लिख लैंदे हां कि इहनां नूं ऑब्जर्व कर सकते हां ਤੁਸੀਂ ਦੇਖ ਸਕਦੇ ਹੋ ਆਬਜ਼ਰਵੇਸ਼ਨ ਮੀਨ ਦੇਖ ਕੇ ਸੁਣ ਕੇ ਇੱਥੇ ਤੁਸੀਂ ਦੇਖ ਸਕਦੇ ਹੋ ਇਟ ਮੀਨਸ ਆਬਜ਼ਰਵੇਬਲ ਹੈ ਆਬਜ਼ਰਵ ਕੀਤਾ ਜਾ ਸਕਦਾ ਹੈ ਕਿ ਇਹਨਾਂ ਦਾ ਸਾਈਜ਼ ਮਈਅਰ ਕੀਤਾ ਜਾ ਸਕਦਾ ਹੈ ਹਾਂਜੀ ਤੁਸੀਂ ਕਹਿ ਸਕਦੇ ਹੋ ਕਿ ਇਹ 2 ਫੁੱਟ ਦਾ 4 ਫੁੱਟ ਹੈ 8 ਫੁੱਟ ਹੈ 8 ਫੁੱਟ ਤੋਂ ਨਹੀਂ ਹੋਗਾ ਲੇਕਿਨ ਆਪ ਕਹਿ ਸਕਦੇ ਹੋ ਇਸਕਾ ਵੇਟ ਆਪ ਮਈਅਰ ਕਰ ਸਕਦੇ ਹੋ ਉਹ ਸਾਰਾ ਕੁਛ ਕਿਆ ਹੈ ਸੈੱਲ ਕੀ ਮਲਟੀਪਲੀਕੇਸ਼ਨ ਹੈ ਸੈੱਲ ਕੀ डिवीजन है या मल्टीप्लिकेशन है ठीक है वो मल्टीप्लिकेशन जो सारी ऐसे चेंज है ये दिखाई दे रहा है मेजरेबल है क्वांटिफाइड है ठीक है साइज रिलेटेड है चार शब्द आ गए इस चार शब्द के रिलेट सॉरी पंजाबी में बोला ये चार शब्द ना रिलेटेड जेड़ा चेंज है उसनो ग्रोथ कह देने हैं जेड़ा पहला कंसेप्ट है डेवलपमेंट का ठीक। इस तो अगे देखते हाँ कि चेंज होर केड़े केड़े होंगे एक चेंज असी समझ लिया है जेड़ा साइज विच होंदा है। अच्छा एक गल याद रखनी है कि ए एक शब्द क्यों लिखे गए हूं एहे शब्दा नो एमसीक्यू क्वेश्चन बनाउन विच वर्त्या जांदा है भावें यूजीसी नेट होवे स्टेट लैवल दा होवे सेंटर लैवल दा टीचर एलिजिबिलिटी टेस्ट होवे ए जीन शब्द ए ओही शब्द लिखे गए जेड़े बहुत ज्यादा इंपॉर्टेंट ने तुहाडे लई ठीक। अगे समझते हाँ कि चेंज होर कादे विच हो सकता है एक साइज विच हो गया सारिया नूं दिखाई दिंदा है दूसरा बायोलॉजिकल अबिलिटीज दे विच चेंज हुंदा है बायोलॉजिकल अबिलिटीज नूं समझण लई फिर असी नोन तो अननोन वल जावांगे। अच्छा एक 2 महीने का बच्चा है एक 6 का है एक 12 महीने का बच्चा है 2 महीने का बच्चा लेटिया होया की करता है हाथ पैर मारता है ठीक है उसनु भूख लगती है रोंदा है उसनु मदर ओदी फीड दिंदी है ओदे लिए वो जिहड़ी फीडिंग है एक ऑब्जेक्ट है बॉटल लगा दो फिंगर लगा दो वो टच करता है सक करता है इहदा मतलब इंटरैक्शन एनवायरमेंट ना इदों ही शुरू हो गया ते कुछ हजे उसकी बॉडी उसका शरीर इस काबल नहीं है कि उठ के बैठ सके लेकिन एक टाइम ते उसकी बॉडी उठ के इस तरह बैठ सकती है ठीक इस काबल हो जाती है उसके हाथ जेड़े हैं वो किसी चीज नू पकड़ सकते हैं ठीक उसके पैर इस काबल हो जाते हैं एक जगह 12 महीने तक कि उसकी बॉडी का वेट सहार सके उसकी सारी बॉडी इस काबल हो सकती है कि वह स्टेप पर सके इस तो बाद वॉकिंग आ गई ठीक वॉकिंग तो बाद रनिंग आ गई। सो ये जेडियां चेंजेस हन बायोलॉजिकल अबिलिटीज ये किसी टाइम टेबल अगे जाके भी देखते हैं ये टाइम टेबल किदा बनिया है ये हैरिडिटी तो हैरिडिटी की है जीन्स क्रोमोसोम्स ਦੇ ਵਿੱਚ ਜੀਨਸ ਹੈ ਜੀਨਸ ਇਹ ਡਿਸਾਈਡ ਕਰਦੇ ਹਨ ਡਿਟਰਮਾਈਨ ਕਰਦੇ ਹਨ ਨਿਰਧਾਰਿਤ ਕਰਦੇ ਹਨ ਕਿ ਕਿਹੜੇ ਟਾਈਮ ਤੇ ਕਿਸ ਬੱਚੇ ਨੇ ਬੈਠਣਾ ਦੇ ਕਾਬਲ ਹੋ ਜਾਣਾ ਉਸਦੇ ਸਰੀਰ ਨੇ ਸਿਰਫ ਕਾਬਲ ਹੋ ਜਾਣਾ ਹੈ ਉਸਨੇ ਖੜੇ ਹੋਣ ਦੇ ਕਾਬਲ ਹੋ ਜਾਣਾ ਉਸਨੇ ਤੁਰੇ ਹੋਣ ਦੇ ਕਾਬਲ ਹੋ ਜਾਣਾ ਹੈ ਐਬਿਲਿਟੀ ਇਸ ਚੀਜ਼ ਨੂੰ ਇਹ ਚੇਂਜਸ ਜਿਹੜੇ ਆਉਂਦੇ ਹਨ ਟਾਈਮ ਦੇ ਮੁਤਾਬਕ ਕਿਸੇ ਦੀ ਬਾਡੀ ਦੇ ਵਿੱਚ ਆਟੋਮੈਟਿਕ ਆਪਣੇ ਆਪ ਠੀਕ ਹੈ ਇਹ ਵੀ ਕੁਐਸਚਨ ਦਾ ਪਾਰਟ ਹੋ ਸਕਦਾ ਹੈ ਇਸ ਨੂੰ ਕਹਿੰਦੇ ਹਨ ਬਾਇਓਲੋਜੀਕਲ ਮੈਚਿਓਰੇਸ਼ਨ ਮੈਚਿਓਰੇਸ਼ਨ ਠੀਕ ਹੈ ਪਰਿਪੱਕਤਾ ਜੈਵਿਕ ਪਰਿਪੱਕਤਾ। ਅੱਛਾ ਇਹੀ ਪਰਿਪੱਕਤਾ ਤੇ ਦੇਖਿਓ ਜੀਨ ਪਿਆਜੇ ਨੇ ਜ਼ੋਰ ਦੇਣਾ ਹੈ ਕਿ ਇਹ ਇਹਦਾ ਸੰਬੰਧ ਲਰਨਿੰਗ ਨਾਲ ਤੇ ਕੋਗਨੀਟਿਵ ਡਿਵੈਲਪਮੈਂਟ ਨਾਲ ਹੈ। ਵਾਇਗੋਸਤਕੀ ਨੇ ਉਹਨੂੰ ਕਹਿ ਦੇਣਾ ਹੈ ਕਿ ਸੋਸ਼ਲ ਨਾਲ ਵਧੇਰੇ ਹੈ ਇੱਥੇ ਥੋੜੇ ਥੋੜੇ ਫਰਕ ਪੈਣੇ ਸ਼ੁਰੂ ਹੋ ਜਾਂਦੇ ਹਨ। ਸੋ ਦੂਸਰਾ ਕਨਸੈਪਟ ਜਿਹੜਾ ਅਸੀਂ ਲਰਨ ਕਰਨਾ ਸੀ ਉਹ ਲਰਨ ਕਰ ਲਿਆ ਇਹ ਉਸੇ ਦੇ ਹੀ ਐਗਜ਼ਾਮਪਲ ਹੈ ਉਸ ਨੂੰ ਥੋੜਾ ਐਕਸਟੈਂਡ ਕਰਾਂਗੇ ਕਿ ਟਾਈਮ ਟੇਬਲ ਹੈ ਬਾਇਓਲੋਜੀਕਲ ਮੈਚਿਓਰੇਸ਼ਨ ਵਿੱਚ ਜੀਨਸ ਹੈ ਹੈਰੀਡਿਟੀ ਡੋਮੀਨੇਟ ਕਰ ਰਹੀ ਹੈ ਜੀਨਸ ਹੈਰੀਡਿਟੀ ਇੱਕੋ ਗੱਲ ਟਾਈਮ ਤੁਸੀਂ ਦੇਖ ਸਕਦੇ ਹੋ। ਅੱਛਾ ਸਾਈਜ਼ ਦਾ ਵੱਡਾ ਹੋਣਾ ਗਰੋਥ ਹੈ ਜਿਸ ਨੂੰ ਪਿੱਛੇ ਸੈੱਲ ਦੀ ਮਲਟੀਪਲੀਕੇਸ਼ਨ ਨੂੰ ਹੀ ਯਾਦ ਰੱਖਣਾ ਹੈ ਇਸ ਨੂੰ ਸਮਝਣ ਲਈ
ਇਹ ਚੇਂਜ ਜਿਹੜੇ ਹਨ ਇਹ ਐਦਾਂ ਹੀ ਨਹੀਂ ਆ ਰਹੇ। ਇਸ ਚੇਂਜ ਦੂਸਰੀ ਗੱਲ ਕਰਨ ਲੱਗੇ ਹਾਂ, ਇਹ ਜਿਹੜੀ ਬਾਇਓਲੋਜੀਕਲ ਮੈਚਿਓਰਿਟੀ ਵੱਧ ਰਹੀ ਹੈ, ਇੱਥੇ ਘੱਟ ਹੈ, ਇੱਥੇ ਵੱਧ ਹੈ, ਇੱਥੇ ਵੱਧ ਹੈ, ਫਿਰ ਤੁਰਨ ਲੱਗ ਪਿਆ, ਵਾਕ ਕਰਨ ਲੱਗ ਪਿਆ, ਰਨ ਕਰਨ ਲੱਗ ਪਿਆ, ਇਸ ਨਾਲ ਕੀ ਹੈ ਇੰਟਰੈਕਸ਼ਨ ਇੱਥੇ ਇਨਵਾਇਰਮੈਂਟ ਨਾਲ, ਇਨਵਾਇਰਮੈਂਟ ਨਾਲ ਥੋੜਾ ਹੈ ਇੰਟਰੈਕਸ਼ਨ, ਠੀਕ ਹੈ ਬੱਚਾ ਕਰਦਾ ਕੀ। ਇਨਵਾਇਰਮੈਂਟ ਦੀ ਐਗਜ਼ਾਮਪਲ ਕੀ ਹੈ ਕਿ ਮਦਰ ਜੋ ਹੈ ਫੀਡ ਦਿੰਦੀ ਹੈ, ਕੋਈ ਆਬਜੈਕਟ ਦਿੰਦੀ ਹੈ, ਕੋਈ ਫਿੰਗਰ ਇੱਥੇ ਰੱਖਦੀ ਹੈ, ਉਹ ਪਕੜ ਲੈਂਦਾ ਹੈ, ਠੀਕ। ਇਸ ਤੋਂ ਜਦੋਂ ਉਹ ਬੈਠਣਾ ਸ਼ੁਰੂ ਕਰ ਦਿੰਦਾ ਹੈ ਤੇ ਉਹਦਾ ਇਹ ਇੰਟਰੈਕਸ਼ਨ ਜਿਹੜਾ ਹੈ ਵੱਡਾ ਹੋ ਜਾਂਦਾ ਹੈ, ਠੀਕ ਹੈ। ਮਤਲਬ ਕਿ ਦੇਸੀ ਭਾਸ਼ਾ ਚ ਦੱਸਾਂ ਕਿ ਹੁਣ ਬੈਠਣ ਲੱਗ ਪਿਆ ਹੈ, ਹੁਣ ਉਹ ਵਧੇਰੇ ਆਬਜੈਕਟਸ ਜਾਂ ਵਧੇਰੇ ਰਿਸ਼ਤਿਆਂ ਦੇ ਨਾਲ ਗੱਲਬਾਤ ਕਰਨ ਲੱਗ ਪਿਆ ਹੈ, ਠੀਕ। ਉਹ ਜ਼ਿਆਦਾ ਆਬਜੈਕਟਸ ਨਾਲ ਪੰਗੇ ਲੈਣੇ ਸ਼ੁਰੂ ਕਰਦੇ ਹਨ। ਅੱਛਾ, ਜਦੋਂ ਖੜਾ ਹੋ ਗਿਆ ਹੈ, ਉਹ ਤੁਰਨ ਲੱਗ ਪਿਆ ਹੈ, ਉਸਦਾ ਇੰਟਰੈਕਸ਼ਨ ਹੋਰ ਲੰਬਾ ਹੋ ਗਿਆ, ਜ਼ਿਆਦਾ ਹੋ ਗਿਆ। ਮੀਨ ਕੀ ਹੋਇਆ ਕਿ ਹੁਣ ਉਹ ਤੁਰ ਕੇ ਕਿਸੇ ਚੀਜ਼ ਕੋ ਜਾ ਕੇ ਚੱਕ ਸਕਦਾ ਹੈ, ਉਹ ਕਿਸੇ ਨੂੰ ਚੱਕ ਕੇ ਮੂੰਹ ਚ ਪਾ ਲੈਂਦਾ ਹੈ, ਕਿਸੇ ਨੂੰ ਹਿਲਾ ਕੇ ਦੇਖਦਾ ਹੈ, ਕਿਸੇ ਨੂੰ ਚੁੱਕ ਕੇ ਮਾਰਦਾ ਹੈ, ਇੱਥੇ ਕੁਛ ਨਹੀਂ ਸੀ ਕਰ ਸਕਦਾ। ਜਿੱਦਾਂ ਜਿੱਦਾਂ ਬਾਇਓਲੋਜੀਕਲ ਮੈਚਿਓਰਿਟੀ ਵਧੀ, ਉਹਦੇ ਨਾਲ ਐਨਵਾਇਰਮੈਂਟ ਨਾਲ, ਕਿਹੜੇ ਐਨਵਾਇਰਮੈਂਟ ਨਾਲ, ਇੱਕ ਜਿਹੜਾ ਹੈ ਮਟੀਰੀਅਲ ਐਨਵਾਇਰਮੈਂਟ, ਫੋਰ ਐਗਜ਼ਾਮਪਲ ਟੋਇਸ ਆਬਜੈਕਟਸ ਆਲੇ ਦੁਆਲੇ ਜਿਹੜੇ ਪਏ ਹੈ, ਦੂਸਰਾ ਸੋਸ਼ਲ ਐਨਵਾਇਰਮੈਂਟ ਜਿਹੜਾ ਮਦਰ ਸੀ ਜਿਉਂਦੇ ਬੰਦੇ ਆ ਉਹਨਾਂ ਗੱਲਬਾਤ ਕਰਦੇ ਨੇ। ਅੱਛਾ, ਤੇ ਇਹ ਐਨਵਾਇਰਮੈਂਟ ਨਾਲ ਜਿੱਦਾਂ ਜਿੱਦਾਂ ਇੰਟਰੈਕਸ਼ਨ ਵੱਧਦੀ ਹੈ, ਉਦਾਂ ਉਦਾਂ ਉਹਦੀ ਐਕਟੀਵਿਟੀਜ਼ ਵੱਧਦੀਆਂ ਹਨ। ਐਕਟੀਵਿਟੀਜ਼ ਵਧਣ ਦੇ ਨਾਲ ਕੀ ਹੁੰਦਾ ਹੈ, ਉਹ ਜਿਸ ਆਬਜੈਕਟ ਦੇ ਨਾਲ ਇੰਟਰੈਕਟ ਕਰਦਾ ਹੈ ਉਸ ਆਬਜੈਕਟ ਦੇ ਬਾਰੇ, ਫੋਰ ਐਗਜ਼ਾਮਪਲ ਇਹ ਟੋਏ ਬਹੁਤ ਸਖਤ ਹੈ, ਇਹ ਹਾਰਡ ਹੈ, ਇਹ ਟੋਏ ਬਹੁਤ ਸੌਫਟ ਹੈ, ਇਹ ਟੋਏ ਇਸ ਤਰ੍ਹਾਂ ਦੀ ਆਵਾਜ਼ ਕੱਢਦਾ ਹੈ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹਨ ਉਹ ਬ੍ਰੇਨ ਵਿੱਚ ਰੱਖਣੀਆਂ ਸ਼ੁਰੂ ਕਰ ਦਿੰਦਾ ਹੈ, ਇਹ ਉਸਦੀ ਨੌਲੇਜ ਬਣਦੀ ਹੈ। ਇਟ ਮੀਨਸ ਉਸਦੀ ਜਿੱਦਾਂ ਜਿੱਦਾਂ ਉਸਦਾ ਇੰਟਰੈਕਸ਼ਨ ਵਧਿਆ ਐਨਵਾਇਰਮੈਂਟ ਦੇ ਨਾਲ, ਉਦਾਂ ਉਦਾਂ ਉਹ ਐਨਵਾਇਰਮੈਂਟ ਨੂੰ ਐਕਸਪਲੋਰ ਕਰਦਾ ਹੈ, ਖੋਜਦਾ ਹੈ। ਖੋਜਦਾ ਕਿੱਦਾਂ ਹੈ, ਕਦੇ ਇੱਕ ਚੀਜ਼ ਚੱਕਦਾ ਹੈ, ਕਦੇ ਦੂਜੀ ਚੀਜ਼ ਚੱਕਦਾ ਹੈ, ਕਦੇ ਸੁੱਟਦਾ ਹੈ। ਬੇਸ਼ੱਕ 20,000 ਦਾ, 50,000 ਦਾ ਫੋਨ ਚੱਕ ਕੇ ਫੜਾ ਦੋ, ਉਸਨੇ ਸੁੱਟ ਦੇਣਾ ਹੈ, ਠੀਕ। ਉਸਨੇ ਦੇਖਣਾ ਹੈ ਕੀ ਹੁੰਦਾ ਹੈ, ਸੁੱਟ ਕੇ ਕੀ ਹੁੰਦਾ ਹੈ। ਅਸਲ ਵਿੱਚ ਉਹ ਜਿੰਨਾ ਇੰਟਰੈਕਸ਼ਨ ਜ਼ਿਆਦਾ ਕਰਦਾ ਹੈ, ਓਨੀ ਇਨਫੋਰਮੇਸ਼ਨ ਉਸੇ ਇਨਵਾਇਰਮੈਂਟ ਦੀ ਇਨਫੋਰਮੇਸ਼ਨ, ਉਹਨਾਂ ਆਬਜੈਕਟਸ ਦੀ ਇਨਫੋਰਮੇਸ਼ਨ, ਉਸ ਟੋਇਜ਼ ਦੀ ਇਨਫੋਰਮੇਸ਼ਨ ਉਸ ਦੇ ਮਨ ਦੇ ਅੰਦਰ ਫਿਕਸ ਹੋਣੀ ਸ਼ੁਰੂ, ਬੈਠਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨੂੰ ਪਿਆਜੇ ਨੇ ਸਕੈਮਾ ਕਿਹਾ ਸੀ, ਜਿਹੜੀ ਸਾਡੀ ਪ੍ਰੀਵੀਅਸ ਨੌਲੇਜ ਹੈ। ਸੋ ਬਾਇਓਲੋਜੀਕਲ ਅਬਿਲਿਟੀਜ਼ ਜਾਂ ਮੈਚਿਓਰੇਸ਼ਨ ਜਿੱਦਾਂ ਜਿੱਦਾਂ ਵੱਧਦੀ ਹੈ, ਉਦਾਂ ਉਦਾਂ ਇਹ ਜਿਹੜੀ ਨੌਲੇਜ ਵੱਧਦੀ ਹੈ, ਇਸ ਨੂੰ ਅਸੀਂ ਕਹਿ ਸਕਦੇ ਹਾਂ, ਰੈੱਡ ਪੈਨ ਨਾਲ ਲਿਖਦੇ ਹਾਂ, ਲਰਨਿੰਗ। ਕਿਉਂਕਿ ਹੁਣ ਬੱਚੇ ਨੂੰ ਪਤਾ ਲੱਗ ਗਿਆ ਕਿ ਇਹ ਟੋਏ ਹਾਰਡ ਹੁੰਦਾ ਹੈ, ਇਹ ਇਸ ਤਰ੍ਹਾਂ ਦੀ ਆਵਾਜ਼ ਕਰਦਾ ਹੈ, ਇਹ ਉਸਨੇ ਲਰਨ ਕਰਨਾ ਸ਼ੁਰੂ ਕਰ ਦਿੱਤਾ। ਸੋ ਬਾਇਓਲੋਜੀਕਲ ਮੈਚਿਓਰੇਸ਼ਨ ਸਪੋਰਟ ਦਿੰਦੀ ਹੈ ਇੰਟਰੈਕਸ਼ਨ ਨੂੰ ਵਧਾਉਣ ਲਈ। ਇੰਟਰੈਕਸ਼ਨ ਜਿੰਨਾ ਜ਼ਿਆਦਾ ਹੁੰਦਾ ਹੈ ਕਿਹਦੇ ਨਾਲ, ਮਟੀਰੀਅਲ ਐਨਵਾਇਰਮੈਂਟ ਨਾਲ, ਮਟੀਰੀਅਲ ਐਨਵਾਇਰਮੈਂਟ ਜਿਸ ਨੂੰ ਫਿਜ਼ੀਕਲ ਐਨਵਾਇਰਮੈਂਟ ਵੀ ਕਹਿ ਦਿੰਦੇ ਹਾਂ, ਅਸੀਂ ਐਕਸਟਰਨਲ ਐਨਵਾਇਰਮੈਂਟ ਵੀ ਕਹਿ ਦਿੰਦੇ ਹਾਂ, ਦੂਸਰੀ ਤਰਫ ਸੋਸ਼ਲ ਐਨਵਾਇਰਮੈਂਟ। ਇੱਥੇ ਸਿਰਫ ਗੱਲ ਹੋ ਰਹੀ ਹੈ ਮਟੀਰੀਅਲ ਐਨਵਾਇਰਮੈਂਟ ਨਾਲ ਇੰਟਰੈਕਸ਼ਨ ਵੱਧਦਾ ਹੈ। ਮਟੀਰੀਅਲ ਐਨਵਾਇਰਮੈਂਟ ਨਾਲ ਇੰਟਰੈਕਸ਼ਨ ਵਧਣ ਦੇ ਨਾਲ ਮਟੀਰੀਅਲ ਦੇ ਬਾਰੇ ਇਨਫੋਰਮੇਸ਼ਨ ਉਹਦੇ ਬ੍ਰੇਨ ਵਿੱਚ ਜਿਹੜੀ ਬੈਠਣੀ ਸ਼ੁਰੂ ਹੋ ਜਾਂਦੀ ਹੈ, ਉਹ ਲਰਨਿੰਗ ਸ਼ੁਰੂ ਹੋ ਗਈ। ਅੱਛਾ, ਨੈਕਸਟ ਤੀਜਾ ਚੇਂਜ, ਠੀਕ। ਇੱਕ ਚੇਂਜ ਸਾਈਜ਼ ਦਾ, ਦੂਸਰਾ ਬਾਇਓਲੋਜੀਕਲ ਅਬਿਲਿਟੀਜ਼ ਦਾ ਕਿ ਉਹਦੇ ਕਾਬਲ ਹੋ ਗਈ, ਤੀਸਰਾ ਕਿ ਉਹ ਜਿਹੜੀ ਬਾਡੀ ਸੀ ਜਾਂ ਉਹ ਉਸ ਪਰਸਨੈਲਿਟੀ ਹੈ ਸਾਰੀ, ਉਸ ਦੀ ਫੰਕਸ਼ਨਿੰਗ, ਕੰਮ ਕਰਨਾ ਉਹਦਾ ਬਿਹਤਰ ਹੋ ਗਿਆ ਕਿ ਨਹੀਂ ਹੋਇਆ, ਠੀਕ। ਉਸਦੀ ਬਰੀਫ ਰੈਪੀਟੇਸ਼ਨ ਹੈ, ਸਾਈਜ਼ ਵੀ ਵੱਡਾ ਹੋ ਰਿਹਾ ਹੈ, ਬਾਇਓਲੋਜੀਕਲ ਐਬਿਲਿਟੀ ਵੀ ਵੱਧ ਰਹੀ ਹੈ, ਐਨਵਾਇਰਮੈਂਟ ਵੀ ਹੈ। ਇੱਕ ਚੀਜ਼ ਮੈਂ ਪਲੱਸ ਕਰ ਦਿੱਤੀ ਕਿ ਐਨਵਾਇਰਮੈਂਟ ਕਿੱਦਾਂ ਦਾ, ਇੱਕ ਬੈਡ ਐਨਵਾਇਰਮੈਂਟ ਵੀ ਹੋ ਸਕਦਾ ਹੈ, ਗੁੱਡ ਵੀ ਹੋ ਸਕਦਾ ਹੈ, ਠੀਕ। ਲਰਨਿੰਗ ਕਿਹੜੀ, ਪੋਜ਼ਿਟਿਵ ਵੀ ਹੋ ਸਕਦੀ, ਨੈਗੇਟਿਵ ਵੀ ਹੋ ਸਕਦੀ ਹੈ, ਪੋਜ਼ਿਟਿਵ ਵੀ ਹੋ ਸਕਦੀ ਹੈ, ਠੀਕ। ਹੁਣ ਫੰਕਸ਼ਨਿੰਗ ਜਿਹੜੀ ਚੇਂਜ ਆਉਂਦਾ ਹੈ ਉਸਦੀ ਐਗਜ਼ਾਮਪਲ ਲੈਂਦੇ ਹਾਂ ਕਿ ਫੋਰ ਐਗਜ਼ਾਮਪਲ ਫਿਜ਼ੀਕਲ ਜਿਹੜੀ ਹੈ ਮੋਟਰ ਸਕਿੱਲ ਚ ਹੈ,
ਬੱਚਾ ਮੂਵ ਕਰਦਾ ਹੈ, ਬੱਚਾ ਇੱਕ ਹੱਥ ਹੈ ਉਸ ਨਾਲ ਕਿੰਨੇ ਕੰਮ ਕਰ ਲੈਂਦਾ ਹੈ, ਛੋਟਾ ਬੱਚਾ ਹੈ ਇੱਕ ਇੰਨਾ ਗ੍ਰਾਸਪ ਹੀ ਕਰਦਾ ਹੈ, ਆਟੋਮੈਟਿਕ ਆਪ ਹੀ ਹੁੰਦਾ ਹੈ। ਜਿੱਦਾਂ ਜਿੱਦਾਂ ਵੱਡਾ ਹੁੰਦਾ ਉਹ ਕਲਮ ਫੜਨੀ ਸ਼ੁਰੂ ਕਰ ਲੈਂਦਾ, ਕਲਮ ਪਹਿਲਾਂ ਏਦਾਂ ਫੜਦਾ ਹੈ, ਫਿਰ ਏਦਾਂ ਫੜਦਾ ਹੈ, ਫਿਰ ਏਦਾਂ ਫੜਦਾ, ਫਿਰ ਏਦਾਂ ਫੜਦਾ, ਹੁਣ ਤੁਸੀਂ ਇੰਨੇ ਸਟਾਈਲ ਨਾਲ ਕਲਮ ਫੜਦੇ ਹੋ। ਸੋ ਇਹ ਫੰਕਸ਼ਨਿੰਗ ਕਿੰਨੀ ਇੰਪਰੂਵ ਹੋ ਗਈ, ਇਸ ਤਰ੍ਹਾਂ ਦੌੜਨਾ ਕਿੰਨਾ ਵਧੀਆ, ਦੌੜਨਾ ਬਾਡੀ ਨੂੰ ਕਿੰਨਾ ਕੰਟਰੋਲ ਕਰ ਲੈਣਾ। ਜਿਵੇਂ ਅਸੀਂ ਦੇਖਦੇ ਹਾਂ ਕਿ ਇਹ ਬੱਚਾ ਹੈ, ਇਹ ਬੱਚਾ ਦੇਖੋ ਇਹ ਬੱਚਾ ਹੁਣ ਇੰਟਰੈਕਟ ਕਿਹਦੇ ਨਾਲ ਕਰ ਰਿਹਾ, ਐਨਵਾਇਰਮੈਂਟ ਨਾਲ, ਆਬਜੈਕਟ ਦੇ ਨਾਲ, ਠੀਕ ਹੈ। ਹੁਣ ਇਹਦੀ ਫੰਕਸ਼ਨਿੰਗ ਹੈ ਕਿ ਕਿਸੇ ਚੀਜ਼ ਨੂੰ ਚੱਕ ਕੇ ਬਹੁਤ ਅੱਛਾ ਵਿੱਚ ਕਿਸੇ ਉਹਦੇ ਵਿੱਚ ਕੰਟੇਨਰ ਦੇ ਵਿੱਚ ਪਾ ਲੈਂਦਾ ਹੈ, ਕਿਸੇ ਬੁੱਕ ਨੂੰ ਕਿੰਨੀ ਚੰਗੀ ਤਰ੍ਹਾਂ ਖੋਲ ਲੈਂਦਾ ਹੈ, ਠੀਕ। ਇਹ ਸਾਰੀਆਂ ਫਾਈਨ ਮੋਟਰ ਸਕਿੱਲ ਦੀਆਂ ਐਗਜ਼ਾਮਪਲ ਹੈ ਜਿਨ੍ਹਾਂ ਵਿੱਚ ਹੱਥਾਂ ਦੀਆਂ ਉਂਗਲੀਆਂ ਤੇ ਹੱਥਾਂ ਤੇ ਜ਼ਿਆਦਾ ਫੋਕਸ ਹੈ। ਅੱਛਾ, ਕਿਸੇ ਪੇਜ ਨੂੰ ਕਿਸ ਤਰ੍ਹਾਂ ਮੋੜ ਲੈਂਦਾ ਹੈ, ਕਿ ਕਿਸੇ ਚੀਜ਼ ਨੂੰ ਖੋਲ ਲੈਂਦਾ ਹੈ, ਕਿ ਇੱਕ ਚੀਜ਼ ਚੋਂ ਦੂਸਰੀ ਚੀਜ਼ ਕੱਢ ਕੇ ਉਹ ਪਾ ਲੈਂਦਾ ਹੈ, ਕਿਸੇ ਕੀ ਸੀਜ਼ਰ ਨਾਲ ਉਹ ਕਿਸੇ ਚੀਜ਼ ਨੂੰ ਕੱਟ ਲੈਂਦਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਹਨ, ਦੇਖੋ ਪਹਿਲੇ ਛੋਟਾ ਬੱਚਾ ਖਾ ਨਹੀਂ ਸੀ ਸਕਦਾ, ਸਪੂਨ ਨੂੰ ਪਕੜਨਾ, ਫੰਕਸ਼ਨਿੰਗ, ਇਹ ਸਾਰੀਆਂ ਐਗਜ਼ਾਮਪਲ ਫੰਕਸ਼ਨਿੰਗ ਹੈ ਕਿ ਬਾਡੀ ਦੀ ਫੰਕਸ਼ਨਿੰਗ ਦੀ ਗੱਲ ਹੋ ਰਹੀ ਹੈ ਕਿ ਉਹ ਕਿੰਨੀ ਕਿੰਨੀ ਐਰਰ ਕਰਦਾ ਹੈ, ਜਦੋਂ ਚੀਜ਼ ਚੱਕ ਰਿਹਾ ਹੈ ਕਿੰਨੀ ਸੁੱਟਦਾ ਹੈ। ਅੱਜ ਤੁਸੀਂ ਸ਼ਾਇਦ ਕੁਛ ਵੀ ਨਾ ਸੁੱਟਦੇ ਹੋ, ਪਰ ਸੁੱਟਦੇ ਹੋ, ਜਿੰਨੀ ਜ਼ਿਆਦਾ ਐਰਰ ਹੈ ਉਨੀ ਸਾਡੇ ਵਿੱਚ ਫੰਕਸ਼ਨਿੰਗ ਹਜੇ ਕਮੀ ਹੈ। ਅਸੀਂ ਫੰਕਸ਼ਨਿੰਗ ਅੱਛੀ ਕਿਹਨੂੰ ਕਹਿੰਦੇ ਹਨ, ਕਿ ਜੋ ਕੋਈ ਬਹੁਤ ਘੱਟ ਗਲਤੀ ਕਰਦਾ ਹੈ ਉਸਨੂੰ ਫੰਕਸ਼ਨਿੰਗ ਕਹਿੰਦੇ ਹਨ। ਉਹ ਕੀ ਚੀਜ਼ਾਂ ਹੁੰਦੀਆਂ, ਉਹ ਸਕਿੱਲ ਹੁੰਦੀ ਹੈ, ਸਕਿੱਲ ਡਿਵੈਲਪਮੈਂਟ ਹੁੰਦੀ ਹੈ, ਸਕਿੱਲ ਇੰਪਰੂਵਮੈਂਟ ਹੁੰਦੀ ਹੈ। ਤੁਸੀਂ ਰੋਟੀ ਪਕਾਉਂਦੇ ਹੈ, ਕੱਪੜੇ ਪਾਉਂਦੇ ਹੈ, ਕਿਸੇ ਚੀਜ਼ ਨੂੰ ਦੇਖੋ, ਕਿਸੇ ਫਾਈਨ ਬਹੁਤ ਬਰੀਕ ਬਰੀਕ ਚੀਜ਼ਾਂ ਨੂੰ ਫਿੱਟ ਕਰਨ ਦੀ ਹੈ। ਇਹ ਸਾਰੀਆਂ ਐਗਜ਼ਾਮਪਲ ਕਾਹਦੀਆਂ ਹਨ, ਸਾਰੀਆਂ ਐਗਜ਼ਾਮਪਲ ਹਨ, ਇੱਕ ਮਿੰਟ, ਹਾਂ, ਸਾਰੀਆਂ ਐਗਜ਼ਾਮਪਲ ਹਨ ਜਿਹੜੀਆਂ ਮੋਟਰ, ਮੋਟਰ ਮੀਨ ਮੂਵਮੈਂਟ ਕਿੰਨੀ ਕੰਟਰੋਲਡ ਹੈ, ਔਰ ਕਿੰਨੀ ਕੰਟਰੋਲ ਹੈ ਤੇ ਕਿੰਨੇ ਪਰਪਸਫੁਲੀ ਤੁਸੀਂ ਉਸਨੂੰ ਯੂਜ਼ ਕਰਦੇ ਹਾਂ। ਫੋਰ ਐਗਜ਼ਾਮਪਲ, ਬੱਚਾ ਹੁਣ ਖਾਣ ਲਈ ਇਸ ਮੋਟਰ ਸਕਿੱਲ ਨੂੰ ਕਿ ਸਪੂਨ ਤੋਂ ਉਹਦੇ ਵਿੱਚ ਖਾਣਾ ਰੱਖ ਕੇ ਉਸਨੂੰ ਮਾਊਥ ਤੱਕ ਲੈ ਜਾਣਾ ਹੈ, ਮਾਊਥ ਤੱਕ ਫਿਰ ਉਸਨੂੰ ਚਬਾਣਾ ਹੈ, ਫਿਰ ਦੂਸਰੀ ਵਾਰ ਕਰਨਾ ਹੈ। ਸੋ ਖਾਣਾ ਖਾਣ ਦੀ ਪੂਰੀ ਸਕਿੱਲ ਹੈ। ਸੋ ਮੋਟਰ ਡਿਵੈਲਪਮੈਂਟ ਦੀ ਐਗਜ਼ਾਮਪਲ, ਚੇਂਜ ਇਨ ਫੰਕਸ਼ਨਿੰਗ, ਕਿਹੜੇ ਏਰੀਆ ਚ ਫੰਕਸ਼ਨਿੰਗ ਤਾਂ ਇੰਪਰੂਵਮੈਂਟ ਹੋ ਗਈ, ਕਿਹੜੇ ਏਰੀਆ ਚ, ਨੰਬਰ ਇੱਕ ਪਹਿਲਾ ਹੈ ਫਿਜ਼ੀਕਲ ਜਾਂ ਮੋਟਰ ਏਰੀਆ, ਉਸ ਦੀਆਂ ਇਹ ਐਗਜ਼ਾਮਪਲ ਸੀ ਕਿ ਤੁਸੀਂ ਟੋਟਲ ਬਾਡੀ ਨੂੰ ਜਾਂ ਬਾਡੀ ਦੇ ਪਾਰਟ ਨੂੰ ਕਿਸੇ ਕੰਮ ਲਈ ਕਿੰਨੀ ਅੱਛੀ ਤਰ੍ਹਾਂ ਵਰਤ ਲੈਂਦੇ ਹੋ। ਦੂਸਰਾ ਹੈ ਕਿ ਤੁਸੀਂ ਬੱਚਾ ਹੁਣ ਲੌਜੀਕਲੀ ਸੋਚਣ ਲੱਗ ਪਿਆ ਹੈ ਕਿ ਉਹ ਕਿਸ ਤਰ੍ਹਾਂ ਸੋਚਦਾ ਹੈ। ਤੁਸੀਂ ਦੇਖ ਲਓ ਕਿ 15-16 ਸਾਲ ਦਾ ਬੱਚਾ ਜੇ ਮੰਨ ਲਓ ਲੌਜੀਕਲ ਸੋਚਣ ਲੱਗ ਪਿਆ ਹੈ, ਲੇਕਿਨ ਛੋਟਾ ਬੱਚਾ ਲੌਜੀਕਲ ਨਹੀਂ ਸੋਚਦਾ, ਵੱਡਾ ਬੱਚਾ ਸੋਚ ਲੈਂਦਾ ਹੈ। ਇਹ ਜਿਹੜੇ ਚੇਂਜ, ਦੇਖੋ ਫਿਰ ਚੇਂਜ ਆ ਗਿਆ ਨਾ, ਚੇਂਜ ਇਨ ਫੰਕਸ਼ਨਿੰਗ ਆਫ ਥਿੰਕਿੰਗ, ਜਦੋਂ ਇਹਦੀ ਗੱਲ ਕਰਦੇ ਹਾਂ, ਇਸ ਨੂੰ ਕੋਗਨੇਟਿਵ ਡਿਵੈਲਪਮੈਂਟ ਕਹਿ ਦਿੰਦੇ ਹਾਂ। ਇਹਨਾਂ ਦੇ ਬਾਰੇ ਵਿਊ ਜਿਹੜੇ ਪਿਆਜੇ ਜੋ ਕਹਿੰਦੇ ਹਨ, ਪਿਆਜੇ ਦੇ ਵਿਊ ਹਨ, ਵਾਇਗੋਸਕੀ ਦੇ ਵਾਇਗੋਸਕੀ ਦੇ ਵਿਊ ਹਨ। ਇਹ ਵਿਊ ਜਿਹੜੇ ਅਸੀਂ ਅੱਗੇ ਜਾ ਕੇ ਸਮਝਦੇ ਹਨ ਕਿ ਉਹਨਾਂ ਨੇ ਇਹ ਕੀ ਕਿਹਾ ਕਿ ਇਹ ਚੇਂਜਿਸ ਜਿਹੜੇ ਫੰਕਸ਼ਨਿੰਗ ਇਹਦੀ ਥਿੰਕਿੰਗ ਦੇ ਵਿੱਚ ਆਉਂਦੇ ਹਨ, ਉਹ ਕਿਸ ਤਰ੍ਹਾਂ ਆਉਂਦੇ ਹਨ। ਇਹ ਥੋੜਾ ਇਹਨਾਂ ਨਾਲੋਂ ਡਿਫਰੈਂਟ ਕਹਿੰਦੇ ਨੇ, ਲੇਕਿਨ ਦੋਨੇ ਕਿਉਂਕਿ ਥਿੰਕਿੰਗ ਦੇ ਵਿੱਚ ਚੇਂਜ ਕਿੱਦਾਂ ਆਉਂਦੇ ਹਨ ਇਸ ਤੇ ਗੱਲ ਕਰਦੇ ਹਨ, ਦੈਟ ਇਜ਼ ਵਾਈ ਦੋਨਾਂ ਦੀਆਂ ਥਿਊਰੀਜ਼ ਕੋਗਨੇਟਿਵ ਡਿਵੈਲਪਮੈਂਟ ਦੀਆਂ ਥਿਊਰੀਜ਼ ਹਨ, ਕਿ ਕਿਸ ਤਰ੍ਹਾਂ ਅਸੀਂ ਲੌਜੀਕਲ ਸੋਚ ਸਕਦੇ ਹਾਂ। ਅੱਗੇ ਇੱਕ ਕੁਐਸਚਨ ਬਦਲ ਗਿਆ, ਤੀਸਰਾ ਏਰੀਆ ਆ ਗਿਆ। ਅੱਛਾ, ਇਹਨੂੰ ਏਰੀਆਜ਼ ਵੀ ਕਹਿ ਸਕਦੇ ਹਾਂ, ਡੋਮੇਨਸ ਵੀ ਕਹਿ ਸਕਦੇ ਹਾਂ, ਡਾਇਮੈਂਸ਼ਨਸ ਵੀ ਕਹਿ ਸਕਦੇ ਹਾਂ, ਠੀਕ, ਡਿਫਰੈਂਟ ਸ਼ਬਦ ਹੋ ਸਕਦੇ ਨੇ। ਤੇ ਇਹ ਸਾਈਕੋਲੋਜੀ ਦੇ ਵਿੱਚ ਜਾਂ ਚਾਈਲਡ ਡਿਵੈਲਪਮੈਂਟ ਵਿੱਚ ਇਹ ਡੋਮੇਨਸ ਮੇਨ ਮੰਨੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਜਦੋਂ ਤੁਸੀਂ ਇਹ ਕਹਿੰਦੇ ਹਨ ਕਿ ਬੱਚਾ ਰਾਈਟ ਜਾਂ ਰੋਂਗ ਵਿੱਚ ਫਰਕ ਕਰਨਾ ਸ਼ੁਰੂ ਕਰ ਰਿਹਾ ਹੈ, ਕਿ ਉਸਨੂੰ ਪਤਾ ਹੈ ਕਿ ਗਲਾਸ ਨੂੰ ਸੁੱਟ ਦੇਣਾ, ਮੰਮਾ ਨੂੰ ਹਰਟ ਕਰਨਾ ਜਾਂ ਕਿਸੇ ਨੂੰ ਗਾਲੀ ਦੇਣਾ ਇਹ ਗਲਤ ਹੈ, ਤੇ ਕਿਸੇ ਨੂੰ ਵਿਸ਼ ਕਰਨਾ, ਕਿਸੇ ਨੂੰ ਜੋ ਹੈ ਪਿਆਰ ਕਰਨਾ ਇਹ ਚੰਗੀਆਂ ਚੀਜ਼ਾਂ ਹਨ, ਚੋਰੀ ਕਰਨਾ
वगैरह की चंगा है की माड़ा है जो ये सोच लग पैंदा है जां करन लग पैंदा है दो चीजां हन इहदे विच ध्यान रखना है इस दे बारे जो वो सोचना शुरू कर देंदा है थिंकिंग और इस दे बारे जो डूइंग शुरू कर देंदा है ठीक जो उस ये सोचना शुरू कर देंदा है कि चंगा की है राइट की है ठीक तो उदो वो मॉरल डेवलपमेंट की थ्योरी हो गई जिहड़ी कि कोहलबर्ग ने दित्ती सी जो तुसी सिर्फ चंगा सोचते नहीं है चंगा करते भी हो वह मॉरल बिहेवियर की थ्योरी है कोहलबर्ग की थ्योरी में मॉरल बिहेवियर की थ्योरी नहीं है एक्शन की थ्योरी नहीं है वो सिर्फ मॉरल थिंकिंग या रीजनिंग की थ्योरी है जस्ट तुसी सोचते हो कि चंगा ए है माड़ा ए है लेकिन कोहलबर्ग ने राइट ते रोंग तो अगे मोरैलिटी की डेफिनेशन दिती सी कि जस्टिस की है असि ये देखते हाँ कि जस्टिस की है क्योंकि अगे जा के देखेंगे चोरी करना भी शायद जस्टिस हो सकता है शायद ना करना ना हो ठीक तो ये मॉरल डेवलपमेंट की थ्योरी या मॉरल डेवलपमेंट का एरिया डोमेन या डायमेंशन हो गई अच्छा इस तरह साड़ियाँ फीलिंग्स है कि मैं मेरिया फीलिंग्स समझना है मैं मेरिया फीलिंग्स इमोशंस नैगेटिव इमोशन पॉजिटिव करने की कोशिश कर रहा हाँ मैं अपना गुस्सा घटा रहा हाँ मैं जेलसी घटा रहा हाँ मैं अपने गुस्से का सही प्रयोग सही थां ते सही परसन लई सही टाइम ते सही इंटेंसिटी विच कर रहा हाँ ये साडी होगी इमोशनल डिवेलपमेंट ये तुहाडे सिलेबस विच नहीं है पर इमोशनल डिवेलपमेंट क्लोजली रिलेटेड है सोशल डिवेलपमेंट ना रिलेशनल डिवेलपमेंट ना इंटरैक्शन नाल ठीक कि क्यों क्योंकि जे तुहाडे विच नैगेटिव इमोशन ज्यादा हैं गुस्सा ज्यादा है नैगेटिव नैचुरली है कि तुहाडे तो लोग ज्यादा डरनगे नहीं बुलाणगे ते रिश्ते तुहाडे कमजोर होणगे जे तुहाडे च प्यार वालियां केयर वालियां फीलिंग है ते नैचुरली है कि तुहानू लोग बुलाणगे तुहाडे नाल रिश्ता रखण दी कोशिश करनगे सो इमोशनल ते सोशल जिहड़ा डोमेन है बहुत ही क्लोजली रिलेटेड है अच्छा हुन एक गल पिछे ये समझ लेनी है कि ये सारे चेंजेस नेगेटिव भी हो सकते हैं पॉजिटिव भी हो सकते हैं जे ये सारे चेंजेस जा एक चेंज एक डोमेन चेंज नेगेटिव हुंदा है ता वो डेवलपमेंट नहीं है सॉरी ता वो डेवलपमेंट नहीं है ठीक जे ये पॉजिटिव चेंज है पॉजिटिव मीन तो इंप्रूव कर रहे हैं फंक्शनिंग नो बेशक वो मोटर डेवलपमेंट है हुन तुसी बड़ी वधिया तरह ना दौड़ लेंदे हो जल्दी दौड़ लेंदे हो स्पीड वध गई है तुहाडे च तुहानू साह कट जा व्हाटएवर तुसी वधिया तरह नाल सॉल्व कर लेंदे हो जां पहला वधिया तरह नाल कर लेंदे सी हुन नहीं कर पांदे इट मीन्स तुहाडे च फिजिकल डिटीरियोरेशन है वो डिवेलपमेंट नहीं है डिवेलपमेंट का कंसेप्ट है पॉजिटिविटी नाल ठीक एजुकेशन ने नैगेटिव नहीं बनाना तुहानू जिथे हो उथों थले नहीं लैके जाना तुहाडी थिंकिंग नू लॉजिकल करना है जे लॉजिकल नहीं कर रही तो एजुकेशन नहीं है जे लॉजिकल तुसी नहीं हो रहे वहमा परमा च फसे हो अनसाइंटिफिक थिंकिंग चो क्रिटिकल थिंकर नहीं हो फिर इदा मतलब है कि तुहाडी डेवलपमेंट नहीं हो रही फिर डाउन जा रहे हैं अच्छा जे तुसी राइट दी जगह रोंग बिहेवियर चूज कर रहे हैं बैटर कह रहे हैं तो फिर इहदा मतलब है तुहाडी मॉरल डेवलपमेंट नहीं हो रही अच्छा जे तुसी अपने नेगेटिव इमोशन घटाए नहीं अज तक उन्ने दे उन्ने जे वध रहे आ जे नेगेटिव इमोशन वध रहे आ तो मॉरल डेवलपमेंट नहीं मॉरल डिटीरियोरेशन है इस तरह तुहाडे रिश्ते बैटर हो रहे हैं कि डाउन जा रहे हैं असल विच तो लाइफ ए सी ना पर असि की समझते रहे कि सीटेट पीटेट यूजीसी नेट क्लीयर करना ही है मैं ये चाहना हाँ कि तुसी ये जो प्रिंसिपल हन इहदे नाल तुसी अपने साइको मोटर डिवेलपमेंट कोगनेटिव डिवेलपमेंट मॉरल डिवेलपमेंट इमोशनल डिवेलपमेंट सोशल डिवेलपमेंट सचमुच कर सको अपने छोटे घर विच बच्चे हैं उन्होंने सचमुच अप्लाई कर सको ठीक सो जिहड़ी लर्निंग नैगेटिव हो गई वह स्कूल विच नहीं होएगी वो एजुकेशन नहीं होएगी इट मीन सारी लर्निंग एजुकेशन नहीं है सिर्फ पॉजिटिव लर्निंग जेड़ी है वो पॉजिटिव लर्निंग जेड़ी डेवलपमेंट है प्लस वही एजुकेशन स्कूलिंग विच होएगी हुन जे तुसी टोटल समझना है कि डेवलपमेंट की हुंदा है पहला चेंज है ठीक कादे विच चेंज है चेंज साइज विच वो ग्रोथ आ गया ग्रोथ क्वांटिटेटिव आ गया वो भी डिवेलपमेंट का पार्ट है अच्छा फिर बायोलॉजिकल मेच्योरिटी जो इंट्रैक्शन वधाउंदी है जिस नाल लर्निंग हुंदी है ठीक है लर्निंग
पॉजिटिव भी हो सकती है नेगेटिव भी हो सकती है। तुसी चोरी करना भी सीख सकते हो, बड़ी एक्सकिल्ड हो सकते हो चोरी करन च, और तुसी किसी की जान बचाउन विच भी है ना स्किल्ड हो सकते हो, किसी नूं सेव करन विच भी। सो लर्निंग जे नेगेटिव है तां ओ डेवलपमेंट नहीं है, ठीक, लेकिन ओ जे पॉजिटिव है तां ओ डेवलपमेंट है। सो डिवेलपमेंट विच तुहाडा साइज भी, क्वांटिटी भी, नंबर भी, सेल भी, सब कुछ आ रहा है। दूसरा ओदी फंक्शनिंग आ रही है, ते फंक्शनिंग विच हेल्प जेडी कर रही है वो बायोलॉजिकल एबिलिटीज कर रही हैं। ते ये सारा कुछ किस तरह हो रहा है, बायोलॉजिकल एबिलिटी दे नाल बच्चा इंटरैक्ट एनवायरमेंट ना करता है, एनवायरमेंट ना इंटरैक्ट करन दे नाल और ओदे विच लर्निंग हो रही है। जे बैड एनवायरमेंट है तो उसकी नेगेटिव लर्निंग होएगी। तुसी चोरां दे विच बैठदे, जुए खेडन वाले, शराब दे विच बैठी हो, तुसी एक दिन शराब पीओगे, ठीक है, सिंपल एग्जाम्पल हन। ते बच्चा आले दुआले बच्चे गालियां कढ रहे हैं, बच्चा गालियां सीख लेगा, ठीक है, लर्निंग तो हुई ना, लेकिन वो एक्सेप्टेबल नहीं है, सोशल नहीं है, मोरल नहीं है, दैट इज वाई वो एजुकेशन एजुकेशन नहीं है। सारी लर्निंग एजुकेशन नहीं होंगी, सारी लर्निंग डेवलपमेंट नहीं होंगी, सिर्फ पॉजिटिव लर्निंग, पॉजिटिव फंक्शनिंग, पॉजिटिव ग्रोथ, ठीक, ये सारिया चीजा इकट्ठे कर दो ते ओ बन जाती है डिवेलपमेंट। इस तो इलावा जे इस वीडियो च तुसी अगे समझना चाहते हो कि प्याजे ने की कहा सी कि कॉग्निटिव डेवलपमेंट, क्योंकि तुहाडे सिलेबस च है, प्याजे कहता है कि छोटा बच्चा जो है ओ सेंसेस दे नाल सिखदा है, अखां कन्ना नक, ये पांच सेंसेस साडियां हन, ज्यादातर अखां ते कन्न साडे सब तो ज्यादा इनफॉर्मेशन लैंदे हन, इहदे नाल ओ एनवायरमेंट नाल इंटरैक्ट करदा है, ठीक है। ते जदों ए जेड़ी चीज तुसी देख सकते हो, छू सकते हो, सुंघ सकते हो, टच कर सकते हो, उस नूं कंक्रीट कहिंदे आं। उहदी एग्जाम्पल पिछे देख के आए हां, हुण भी देख लैंदे हां अगे उहदी एग्जाम्पल। ए बच्चे देख सकते हो कि ए इहनूं टच कर सकते, सुंघ कर सकते, देख सकते, क्ले है, ठीक। ते ए बच्चियां नूं तुसी चलो इस नूं थोड़ा वड्डा कर लैंदे आं, ठीक, उन्हें बच्चा है, ये बच्चा इदे नाल मटीरियल एनवायरमेंट नाल इंटरैक्ट कर रहा है, ठीक। इस इंटरैक्शन दे विच ओ की यूज कर रहा है, ओ अखां नूं यूज कर रहा है, ओ स्मेल नूं भी यूज करता हो सकता है, फिंगर नूं टच यूज करता, ए सेंसरी हो गया। सो पहली स्टेज दे विच जिहड़ी 2 साल दी स्टेज है, जां जिहड़ी गल मैं समझाना चाहना हां उह इह कि जिहड़ी सेंसेस नाल असी साडे अंदर इनफॉर्मेशन जांदी है, टच करके देख के जांदे, उस नूं कंक्रीट कहिंदे हन। कंक्रीट शब्द देखो नाल नाल चलना है, इस नूं पहलां समझ लेना चाहीदा है। सो पहली अवस्था भी कंक्रीट है, दूसरा एक तां सेंसेस दे जरिए साडे अंदर इनफॉर्मेशन जांदी है, ठीक है, बाहरों इनफॉर्मेशन अंदर जा रही है। दूसरा असी जो उस इनफॉर्मेशन दे आधार ते एक्शन लैने हां, ठीक, वो मोटर है जो तुसी डूइंग कर रहे हैं। बच्चा इस ऑब्जेक्ट नूं देख भी रहा है, फिर उसनूं एक्शन भी ले रहा है। सो ये हो गया सेंसरी ते मोटर दोनों नूं, जदों इसनी थ्योरी आपां करांगे डिटेल विच समझांगे। सो 2 साल, 0 to 2 साल का बच्चा वो कहंदे ते कंक्रीट है, जो देखता है उसनूं ही सच मान लिया, उस तो इलावा कुछ नहीं, उसनूं बाकी किसी दे चीज ते कोई विश्वास नहीं है हजे। अच्छा, ते ओ पर लॉजिक कुछ नहीं है, उहदे विच लॉजिक बिल्कुल जीरो है, सिर्फ ओ इहदे आधार ते ही जिंदा है, यही उहदा लॉजिक है जो एक्शन ते रिएक्शन करता है। ਇਹ ਵੀ ਅਨਕੌਂਸ਼ੀਅਸ ਤੋਂ ਕੌਂਸ਼ੀਅਸ ਵੱਲ ਨੂੰ 2 ਸਾਲ ਤੱਕ ਮੂਵ ਹੁੰਦੇ ਹਨ। 2 ਸਾਲ ਤੱਕ ਜੋ ਲੈਂਗੁਏਜ ਸਿੰਬਲ ਯੂਜ਼ ਕਰਨ ਲੱਗ ਪੈਂਦਾ ਹੈ ਉਹ ਜਿਹੜੀ ਥਿੰਕਿੰਗ ਜਾਂ ਕੋਗਨੀਸ਼ਨ ਦਾ ਇੱਕ ਇੰਪੋਰਟੈਂਟ ਪਾਰਟ ਹੈ। ਦੂਜੀ ਸਟੇਜ ਵਿੱਚ ਇਹ ਕਿਉਂ ਇਸ ਤਰ੍ਹਾਂ ਸਟੈਪ ਬਣਾਏ ਗਏ ਹਨ, ਕਿਉਂਕਿ ਇੱਥੇ ਇਸ ਸਟੇਜ ਨੂੰ ਛੱਡ ਦਿੱਤਾ ਜਾਂਦਾ, ਪਿੱਛੇ ਡਿਸਕੰਟੀਨਿਊ ਜਿਸਨੂੰ ਕਹਿ ਲਓ ਕਿ ਡਿਸਕੰਟੀਨਿਊ, ਠੀਕ ਹੈ। ਇਸੇ ਲਈ ਪਿਆਜੇ ਦੀ ਥਿਊਰੀ ਦੇ ਮੁਤਾਬਕ ਡਿਵੈਲਪਮੈਂਟ, ਕੋਗਨੀਟਿਵ ਡਿਵੈਲਪਮੈਂਟ ਡਿਸਕੰਟੀਨਿਊ ਹੈ, ਕਿਉਂਕਿ ਉਹ ਪਿਛਲੀ ਜੋ ਚੀਜ਼ਾਂ ਸੀ ਉਹਨਾਂ ਨੂੰ, ਜੋ ਐਰਰਸ ਸੀ, ਗਲਤੀਆਂ ਹੁੰਦੀਆਂ ਸੀ ਉਹਨਾਂ ਨੂੰ ਛੱਡਦਾ ਹੈ, ਅਗਲੀ ਜਿਹੜੀ ਰਾਈਟ ਰਿਸਪੋਂਸ ਜੋ ਲੌਜੀਕਲ ਥਿੰਕਿੰਗ ਹੈ ਉਸ ਨੂੰ ਅਡਾਪਟ ਕਰ ਰਿਹਾ ਹੈ।
ਹੁਣ ਦੇਖੋ ਇੱਥੇ ਦੂਜੀ ਸਟੇਜ ਦੇ ਵਿੱਚ ਉਹ ਮੰਨ ਲਓ ਤੁਸੀਂ 2 ਸਾਲ ਤੋਂ 7 ਸਾਲ ਤੱਕ ਬੱਚਾ ਹੁਣ ਕੰਕਰੀਟ ਚੀਜ਼ਾਂ ਨਾਲ ਉਸੇ ਤਰ੍ਹਾਂ ਖੇਡਦਾ ਰਿਹਾ ਹੈ ਜਿਵੇਂ ਇੱਥੇ ਅਸੀਂ ਦੇਖਿਆ ਹੈ, ਲੇਕਿਨ ਉਹ ਸੋਚਦਾ ਵੀ ਹੈ, ਲੇਕਿਨ ਸੋਚਣ ਵਿੱਚ ਐਰਰ ਬਹੁਤ ਜ਼ਿਆਦਾ ਕਰਦਾ ਹੈ। ਉਹ ਬਹੁਤ ਜ਼ਿਆਦਾ ਐਰਰ ਕਰਨ ਕਰਕੇ ਉਸਨੂੰ ਇਲੌਜੀਕਲ ਸਟੇਟ ਕਿਹਾ। ਹੁਣ ਸੋਚਣਾ ਸ਼ੁਰੂ ਕਰ ਦਿੱਤਾ ਹੈ ਪਰ ਸੋਚਣ ਵਿੱਚ ਗਲਤੀਆਂ ਦੀ ਤਾਦਾਦ ਬਹੁਤ ਜ਼ਿਆਦਾ ਹਨ। ਇਹ ਗਲਤੀਆਂ ਕਿਹੜੀਆਂ ਕਰਦੇ ਹਨ, ਇਸ ਲਈ ਪਿਆਜੇ ਨੇ ਕਈ ਐਕਸਪੈਰੀਮੈਂਟ ਕੀਤੇ, ਉਹ ਜਦੋਂ ਡਿਟੇਲ ਵਿੱਚ ਥਿਊਰੀ ਕਰਾਂਗੇ। ਮੋਸਟ ਇੰਪੋਰਟੈਂਟ ਕੰਜ਼ਰਵੇਸ਼ਨਲ ਸਕਿੱਲਸ ਹੈ, ਸੀਰੀਏਸ਼ਨ ਹੈ, ਹਾਇਰਾਰਕੀਕਲ ਕਲਾਸੀਫਿਕੇਸ਼ਨ ਹੈ, ਉਹ ਜਿੰਨੇ ਐਕਸਪੈਰੀਮੈਂਟ ਕੀਤੇ ਉਹਨਾਂ ਨੇ ਇੱਥੇ ਉਹ ਸਾਰਿਆਂ ਵਿੱਚ ਗਲਤੀਆਂ ਹੀ ਕੀਤੀਆਂ। ਲੇਕਿਨ ਸੇਮ ਐਕਸਪੈਰੀਮੈਂਟ ਉਹਨਾਂ ਨੇ 7 ਤੋਂ ਜਦੋਂ 12 ਜਾਂ 11 ਸਾਲ ਤੱਕ ਕੀਤੇ, ਉਹ ਸਾਰੀਆਂ ਗਲਤੀਆਂ ਜਿਹੜੀਆਂ ਸੀ ਰਿਮੂਵ ਹੋ ਗਈਆਂ। ਇਹ ਗਲਤੀਆਂ ਇੱਥੇ ਰਿਮੂਵ ਹੋ ਗਈਆਂ, ਇਹਦਾ ਮਤਲਬ ਇਲੌਜੀਕਲ ਸੀ, ਇੱਥੇ ਲੌਜੀਕਲ ਥਿੰਕਿੰਗ ਹੋ ਗਈ। ਹਾਂ, ਕੰਕਰੀਟ ਰਿਹਾ, ਉਹਨੂੰ ਸਮਾਨ ਛੂਹਣ ਵਾਲਾ, ਦੇਖਣ ਵਾਲਾ ਸਮਾਨ ਚਾਹੀਦਾ ਹੈ, ਠੀਕ। ਤੋ ਇਸ ਲਈ ਇਹ ਸਟੇਜ ਕਿਹੜੀ ਹੋ ਗਈ, ਕੰਕਰੀਟ ਥਿੰਕਿੰਗ ਲੌਜੀਕਲ ਵਾਲੀ। ਇਸ ਤੋਂ ਬਾਅਦ ਜਦੋਂ 12 ਤੋਂ ਪਲੱਸ ਹੋ ਜਾਂਦਾ ਹੈ ਤੇ ਉਸ ਨੂੰ ਬੇਸ਼ੱਕ ਉਹ ਕੰਕਰੀਟ ਚੀਜ਼ਾਂ ਪਰੇ ਅੱਖਾਂ ਤੋਂ ਹਟਾ ਦਿਓ, ਉਸ ਨੂੰ ਸਿਰਫ ਗੱਲਾਂ ਕਰਕੇ ਵਿਚਾਰਾਂ ਨਾਲ ਕੋਈ ਚੀਜ਼ਾਂ ਦੱਸੋ, ਉਹ ਉਹਦਾ ਵੀ ਜਵਾਬ ਦੇ ਸਕਦਾ ਹੈ। ਹੁਣ ਉਸ ਨੂੰ ਕੰਕਰੀਟ ਚੀਜ਼ਾਂ ਨਹੀਂ ਚਾਹੀਦੀਆਂ, ਸੈਂਸਿਸ ਤੋਂ ਬਿਨਾਂ ਵੀ ਕਰ ਲੈਂਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕੰਕਰੀਟ ਨਾਲ ਉਹ ਨਹੀਂ ਸੋਲਵ ਕਰੇਗਾ, ਕੰਕਰੀਟ ਵਾਲੀਆਂ ਵੀ ਸੋਲਵ ਕਰੇਗਾ, ਲੇਕਿਨ ਉਹਦੇ ਵਿੱਚ ਇੱਕ ਹੋਰ ਐਬਿਲਿਟੀ ਡਿਵੈਲਪ ਹੋ ਗਈ ਜਿਹੜੀ ਐਬਸਟ੍ਰੈਕਟ ਹੈ। ਫੋਰ ਐਗਜ਼ਾਮਪਲ, ਮੈਂ ਕਹਾਂ ਕਿ ਡੈਮੋਕ੍ਰੇਸੀ ਕੀ ਹੈ, ਵੈਲਿਊਜ਼ ਕੀ ਹੈ, ਲਵ ਕੀ ਹੈ, ਤੁਸੀਂ ਪਿਆਰ ਕਰਦੇ ਹੋ ਨਾ, ਚਲੋ ਤੁਹਾਨੂੰ ਵੀ ਕੁਝ ਕੁਐਸਚਨ ਪੁੱਛਾਂਗਾ, ਪਰ ਸਾਡੇ ਕੋਲ ਕਈਆਂ ਕੋਲ ਹਜੇ ਤੱਕ ਜਵਾਬ ਨਹੀਂ ਹੈ। ਇਟ ਮੀਨਸ ਤੁਹਾਡੇ ਚ ਲੌਜੀਕਲ ਥਿੰਕਿੰਗ ਜੇ ਨਹੀਂ ਜਵਾਬ ਤਾਂ ਡਿਵੈਲਪ ਨਹੀਂ ਹੋਈ। ਸੋ ਇਹ ਇਸ ਸਟੇਜ ਵਿੱਚ ਜਿੱਥੇ ਡਿਡਕਟਿਵ ਥਿੰਕਿੰਗ ਡਿਵੈਲਪ ਹੋ ਜਾਂਦੀ ਹੈ, ਇੰਡਕਟਿਵ ਥਿੰਕਿੰਗ ਇੱਥੇ ਡਿਵੈਲਪ ਹੋ ਜਾਂਦੀ ਹੈ, ਇੱਥੇ ਗਲਤੀਆਂ ਹੁੰਦੀਆਂ ਹਨ, ਥਿੰਕਿੰਗ ਬੇਸ਼ੱਕ ਚੱਲਦੀ ਹੈ, ਇੱਥੇ ਥਿੰਕਿੰਗ ਡਿਵੈਲਪ ਨਹੀਂ ਹੁੰਦੀ, ਸਿਰਫ ਸਰੀਰ ਤੇ ਗਿਆਨ ਇੰਦਰੀਆਂ ਹੀ ਯੂਜ਼ ਹੁੰਦੀਆਂ ਹਨ। ਸੋ ਇਸ ਲੌਜੀਕਲ ਥਿੰਕਿੰਗ ਨੂੰ ਉਸਨੇ ਕਹਿ ਦਿੱਤਾ ਸੀ ਆਪਰੇਸ਼ਨ। ਆਪਰੇਸ਼ਨ ਮਤਲਬ ਇਹ ਕੰਕਰੀਟ ਆਪਰੇਸ਼ਨਲ ਬਣ ਗਿਆ, ਠੀਕ ਹੈ। ਸੋਰੀ, ਇਹ ਕੰਕਰੀਟ ਨੇ ਇਹ ਕਿਉਂਕਿ ਐਰਰ ਕਰ ਲਿਆ ਹੈ, ਇਲੌਜੀਕਲ ਹੈ, ਇਸ ਲਈ ਇਹ ਹੋ ਗਿਆ ਪ੍ਰੀ ਆਪਰੇਸ਼ਨਲ। ਇਹ ਕਿਉਂਕਿ ਕੰਕਰੀਟ ਨਾਲ ਐਰਰ ਖਤਮ ਹੋ ਗਈਆਂ, ਇਸ ਲਈ ਦੈਟ ਇਜ਼ ਕੰਕਰੀਟ ਆਪਰੇਸ਼ਨਲ। ਇੱਥੇ ਕੰਕਰੀਟ ਖਤਮ ਹੋ ਕੇ ਐਬਸਟ੍ਰੈਕਟ ਕਰਨ ਲੱਗ ਪਿਆ, ਇਸ ਨੂੰ ਉਸਨੇ ਕਿਹਾ ਫਾਰਮਲ ਆਪਰੇਸ਼ਨ। ਕਿਉਂ ਫਾਰਮਲ ਕਿਹਾ, ਕਿਉਂਕਿ ਫਾਰਮਲ ਹਾਈਪੋਥੀਸਿਸ ਟੈਸਟ ਕਰ ਸਕਦੇ ਹਾਂ, ਜਿਸ ਤਰ੍ਹਾਂ ਇੱਕ ਰਿਸਰਚਰ ਕਰਦਾ ਹੈ ਯੂਨੀਵਰਸਿਟੀ ਵਿੱਚ ਪੀਐਚਡੀ ਕਰਦੇ ਹਨ, ਉਸੇ ਤਰ੍ਹਾਂ ਬੱਚਾ ਛੋਟੀ ਛੋਟੀ ਰਿਸਰਚ ਕਰ ਸਕਦਾ ਹੈ। ਈਵਨ ਪਿਆਜੇ ਨੇ ਤਾਂ ਛੋਟੇ ਬੱਚੇ ਨੂੰ ਲਿਟਲ ਸਾਇੰਟਿਸਟ ਵੀ ਕਿਹਾ ਹੈ, ਕੁਐਸਚਨ ਸਾਰੇ ਪੁੱਛੇ ਜਾ ਸਕਦੇ ਹਨ। ਸੋ ਇਸ ਇੱਥੇ ਕੋਈ ਆਪਰੇਸ਼ਨ ਨਹੀਂ ਹੈ, ਦੈਟ ਇਜ਼ ਵਾਈ ਇਸਦਾ ਨਾਮ ਰੱਖਿਆ ਸੈਂਸਰੀ ਮੋਟਰ ਸਟੇਜ। ਇਹ ਸੀ ਪਿਆਜੇ। ਪਿਆਜੇ ਤੋਂ ਬਾਅਦ ਜੋ ਗੁੱਡ ਐਂਡ ਰਾਈਟ ਜਾਂ ਜਸਟਿਸ ਬਾਰੇ ਜਦੋਂ ਗੱਲ ਆਈ ਤੇ ਕੋਹਲਬਰਗ ਨੇ ਸਮਝਾਇਆ ਕਿ ਅਸੀਂ ਸਾਡੇ ਕੋਲ 2 ਚੋਇਸ ਹਨ, ਗੁੱਡ ਤੇ ਬੈਡ। ਜਿਹੜੇ ਗੁੱਡ ਚੂਜ਼ ਕਰਦੇ ਹਨ ਉਹਨਾਂ ਦੀ ਗੱਲ ਆਪਣੇ ਥਿਊਰੀ ਚ ਕੀਤੀ ਹੈ, ਜੋ ਬੈਡ ਚੂਜ਼ ਕਰਦੇ ਹਨ ਉਹਨਾਂ ਦੀ ਗੱਲ ਨਹੀਂ ਕੀਤੀ। ਇਹ ਮੋਰੈਲਿਟੀ ਹੈ, ਇਹ ਇਮੋਰੈਲਿਟੀ ਹੈ। ਸੋ ਮੋਰਲ ਡਿਵੈਲਪਮੈਂਟ ਦੀ ਥਿਊਰੀ ਹੈ। ਮੋਰਲ ਡਿਵੈਲਪਮੈਂਟ ਬੱਚਾ ਗੁੱਡ ਚੀਜ਼ ਚੂਜ਼ ਕਰਦਾ ਹੈ। ਫੋਰ ਐਗਜ਼ਾਮਪਲ, ਇੱਕ ਬਹੁਤ ਸਿੰਪਲ ਐਗਜ਼ਾਮਪਲ, ਤੁਸੀਂ ਆਪਣੇ ਧਾਰਮਿਕ ਸਥਾਨ ਤੇ ਜਾਂਦੇ ਹੋ, ਮੈਂ ਇਸ ਤੇ ਖੁਦ ਰਿਸਰਚ ਕੀਤੀ ਹੈ, ਮੈਂ ਪਿਆਜੇ ਤੇ ਮੇਰੇ ਖਿਆਲ 100 ਤੋਂ ਵੱਧ ਬੱਚਿਆਂ ਦਾ ਡਾਟਾ ਕਲੈਕਟ ਕਰ ਚੁੱਕਾ ਹਾਂ। ਅੱਜ ਤੋਂ 15-16-17 ਸਾਲ ਹੋ ਗਏ ਹਨ, ਇਹ ਸਾਰੀਆਂ ਥਿਊਰੀਆਂ ਪਿਆਜੇ ਵੀ ਬਣ ਕੇ ਦੇਖਿਆ, ਮੈਂ ਵਾਇਗੋਸਕੀ ਵੀ ਬਣ ਕੇ ਦੇਖਿਆ, ਮੈਂ ਕੋਲਬਰਗ ਵੀ ਬਣ ਕੇ ਦੇਖਿਆ, ਮੈਂ ਅਲਬਰਟ ਬਾਂਦਰਾ ਵੀ, ਉਹ ਜੋ ਉਹਨਾਂ ਨੇ ਐਕਸਪੈਰੀਮੈਂਟ ਕੀਤੇ ਸਭ ਮੈਂ ਕਰ ਚੁੱਕਾ ਹਾਂ, ਠੀਕ। ਇਹ ਗੁੱਡ ਨੂੰ ਚੂਜ਼ ਕਰਦੇ ਹਨ। ਮੈਂ ਇੱਕ ਐਗਜ਼ਾਮਪਲ ਲੈ ਕੇ ਇੰਟਰਵਿਊ ਲਈਆਂ, ਉਹਦੇ ਵਿੱਚ ਇਹ ਪੁੱਛਿਆ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਚ ਕਿਉਂ ਜਾਂਦੇ ਹਨ। ਜਦੋਂ ਛੋਟੇ ਬੱਚੇ ਨੂੰ ਜ਼ਿਆਦਾਤਰ ਪੁੱਛਿਆ, ਜਾਂ ਵੱਡੇ ਵੀ, ਈਵਨ ਏਜ ਵੱਡੀ ਵੀ ਹੋ ਸਕਦੀ ਹੈ, ਇਹ ਨਹੀਂ ਹੈ ਕਿ ਤੁਹਾਡੀ ਏਜ ਵੱਡੀ ਹੋ ਸਕਦੀ ਹੈ ਤਾਂ ਤੁਸੀਂ ਇਸ ਸਟੇਜ ਤੇ ਨਹੀਂ ਹੋ ਸਕਦੇ, ਤੁਸੀਂ ਕਿਸੇ ਵੀ ਸਟੇਜ ਤੇ ਮੋਰੈਲਿਟੀ ਦੇ ਜੀ ਸਕਦੇ ਹੋ, ਠੀਕ ਹੈ। ਪਰ ਹਾਂ, ਇੱਕ ਏਜ ਦੱਸੀ ਹੈ ਕੋਲਬਰਗ ਨੇ, ਉਸ ਏਜ ਤੋਂ ਪਹਿਲਾਂ ਤੁਸੀਂ ਉੱਪਰ ਨਹੀਂ ਜਾ ਸਕਦੇ, ਪਰ ਉੱਪਰ ਵਾਲੇ ਜੋ ਹੈ, ਬੇਸ਼ੱਕ 60 ਸਾਲ ਦਾ ਸ਼ਖਸ ਹੈ, 50 ਸਾਲ ਦਾ ਹੈ, ਉਹ ਹੋ ਸਕਦਾ ਹੈ ਫੀਅਰ ਵਿੱਚ ਹੀ ਜੀ ਰਿਹਾ ਹੋਵੇ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਧਾਰਮਿਕ ਸਥਾਨ ਚ ਕਿਉਂ ਜਾਂਦੇ ਹਨ? ਇੱਕ ਜਵਾਬ ਆਉਂਦਾ ਹੈ, ਕਿਉਂਕਿ ਕਿਤੇ ਪਰਮਾਤਮਾ ਮੈਨੂੰ ਸ਼ਰਾਪ ਨਾ ਦੇ ਦੇ, ਮੇਰੇ ਨਾਲ ਕੋਈ ਮਾੜਾ ਨਾ ਕਰ ਦੇ, ਮੈਂ ਮੇਰੇ ਨਾਲ ਕੁਛ ਮਾੜਾ ਨਾ ਹੋ ਜਾਵੇ। ਇਟ ਮੀਨਸ ਤੁਸੀਂ ਆਪਣੇ ਧਾਰਮਿਕ ਸਥਾਨ ਚ, ਧਾਰਮਿਕ ਸਥਾਨ ਤੇ ਕੀ ਹੈ, ਗੁੱਡ ਜਾਣਾ, ਗੁੱਡ ਹੈ, ਗੁੱਡ ਐਕਟ ਹੈ, ਗੁੱਡ ਬਿਹੇਵੀਅਰ ਹੈ। ਸੋ ਉਹ ਫੀਅਰ ਕਰਕੇ ਜਾ ਰਹੇ ਹਾਂ, ਠੀਕ ਹੈ, ਪਨਿਸ਼ਮੈਂਟ ਤੋਂ, ਡਰ ਤੋਂ ਜਾ ਰਹੇ ਹਾਂ। ਦੂਸਰੇ ਨੂੰ ਪੁੱਛਿਆ ਗਿਆ,
ਤੁਸੀਂ ਕਿਉਂ ਜਾ ਰਹੇ ਹੋ? ਉਹ ਕਹਿੰਦਾ ਕਿ ਕੁਛ ਮਿਲ ਜਾਏਗਾ, ਮੈਂ ਕੁਛ ਚੜਾਵਾ ਚੜਾਵਾਂਗਾ, ਮੈਨੂੰ ਬਦਲੇ 'ਚ ਕੁਛ ਮਿਲ ਜਾਏਗਾ, ਮੇਰਾ ਇੱਕ ਨਿੱਜੀ ਸਵਾਰਥ ਜਿਹੜਾ ਹੈ ਕੋਈ ਪੂਰਾ ਹੋ ਜਾਏਗਾ ਜਾਂ ਸਾਡਾ ਲੈਣ ਦੇਣ ਬਰਾਬਰ ਰਹੇਗਾ। ਸੋ ਉਹ ਸੈਲਫ ਸੈਕਿੰਡ ਸਟੇਜ ਹੋ ਗਈ। ਇਹ ਦੋਨੇ ਹੀ ਸਟੇਜ ਸੋਸ਼ਲ ਰੂਲ ਦੀ ਪਰਵਾਹ ਨਹੀਂ ਕਰ ਰਹੇ। ਇਹ ਅੱਗੇ ਜਿਹੜੀ ਸਟੇਜ ਹੈ ਇਹਨੂੰ ਡਿਸਕੰਟੀਨਿਊ ਇੱਥੇ ਹੋ ਜਾਂਦਾ ਹੈ। ਇੱਥੇ ਜਦੋਂ ਤੁਸੀਂ ਸੋਸ਼ਲ ਰੂਲ ਦੇ ਬਾਰੇ ਸੋਚਦੇ ਹੋ ਤਾਂ ਇਸ ਲਈ ਤੁਸੀਂ ਗੁਰਦੁਆਰੇ ਮੰਦਰ ਆਪਣੇ ਧਾਰਮਿਕ ਸਥਾਨ ਤੇ ਜਾਂਦੇ ਹੋ ਕਿਉਂਕਿ ਤੁਹਾਡੇ ਰਿਲੀਜਨ ਦੇ ਵਿੱਚ ਉਹ ਇੱਕ ਰੂਲ ਹੈ। ਕੁਛ ਨੂੰ ਪੁੱਛਿਆ ਗਿਆ ਇਹ ਲੈਵਲ 1 ਹੈ, ਲੈਵਲ 2 ਤੇ ਆ ਗਏ, ਲੈਵਲ 2 ਤੇ ਅੱਗੇ ਦੋ ਸਟੇਜਸ ਫਿਰ ਹੈ। ਅਸੀਂ ਜਾਣਦੇ ਹਾਂ ਇੱਕ ਸਟੇਜ ਦੋ ਸਟੇਜ ਅਸੀਂ ਕਰ ਲਈ ਹੈ, ਤੀਜੀ ਤੇ ਚੌਥੀ ਦੇ ਜਬ ਸਿਮਿਲੈਰਿਟੀ ਤੇ ਫਰਕ ਦੇਖਾਂਗੇ। ਅੱਛਾ, ਕਿਉਂ ਜਾਂਦੇ ਹਾਂ ਤੁਸੀਂ ਆਪਣੇ ਧਾਰਮਿਕ ਸਥਾਨ? ਕਿਉਂਕਿ ਜੇ ਮੈਂ ਗੁਰਦੁਆਰੇ ਮੰਦਰ ਜਾਂ ਆਪਣੇ ਧਾਰਮਿਕ ਸਥਾਨ ਜਾਵਾਂਗਾ, ਮੇਰੇ ਰਿਲੀਜਨ ਦੇ ਲੋਕ ਮੇਰੀ ਤਾਰੀਫ ਕਰਨਗੇ, ਉਹ ਕਹਿਣਗੇ ਇਹ ਇੱਕ ਅੱਛਾ ਵਿਅਕਤੀ ਹੈ। ਉਹ ਤਾਰੀਫ ਲੈਣ ਦੇ ਕਰਕੇ ਆਪਣੇ ਧਾਰਮਿਕ ਸਥਾਨ ਚ ਜਾ ਰਿਹਾ ਹੈ। ਦੇਖੋ, ਸਾਰੇ ਗੁਰਦੁਆਰੇ ਮੰਦਰ ਆਪਣੇ ਧਾਰਮਿਕ ਸਥਾਨ ਚ ਜਾ ਰਹੇ, ਕਾਰਨ ਸਿਰਫ ਵੱਖਰਾ ਹੈ। ਇੱਕ ਕਾਰਨ ਨਾਲ ਤੁਹਾਡੀ ਲਾਈਫ ਬਦਲ ਜਾਂਦੀ ਹੈ, ਠੀਕ ਹੈ। ਇੱਕ ਹੋਰ ਸ਼ਖਸ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਉਂ ਗੁਰਦੁਆਰੇ ਜਾਂਦੇ ਹੋ? ਕਿਉਂਕਿ ਕਿਉਂ ਕਹਿੰਦੇ ਸਾਡੇ ਧਰਮ ਦਾ, ਮੇਰੇ ਪਰਿਵਾਰ ਦਾ ਇਹ ਰੂਲ ਹੈ, ਜਾਣਾ ਹੀ ਜਾਣਾ ਹੈ, ਉਸਨੂੰ ਐਕਸੈਪਟ ਕਰਨਾ ਹੈ, ਉਹ ਤੋੜਨਾ ਸਾਨੂੰ ਨਹੀਂ ਚਾਹੀਦਾ, ਕਦੇ ਨਹੀਂ ਚੇਂਜ ਕਰਨਾ ਚਾਹੀਦਾ। ਜੋ ਗੁਰਦੁਆਰੇ ਮੰਦਰ ਧਾਰਮਿਕ ਸਥਾਨ ਚ ਹੋ ਰਿਹਾ ਹੈ ਉਸਨੂੰ ਐਕਸੈਪਟ ਕਰਨਾ ਹੈ, ਉਸਨੂੰ ਇਸ ਲੈਵਲ ਤੇ ਰਿਜਿਡਲੀ ਐਬਸੋਲਿਊਟ ਉਸ ਰੂਲ ਨੂੰ ਮੰਨ ਕੇ ਤੁਸੀਂ ਉਹ ਐਕਟ ਕਰਦੇ ਹੋ। ਫਿਰ ਅੱਗੇ ਕਿਸੇ ਹੋਰ ਵਿਅਕਤੀ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਕਿਉਂ ਜਾਂਦੇ ਹੋ? ਕਹਿੰਦਾ ਮੈਂ ਇਸ ਲਈ ਜਾਂਦਾ ਹਾਂ, ਮੈਂ ਉੱਥੋਂ ਕੁਛ ਸਿੱਖ ਵੀ ਸਕਾਂ, ਪਰ ਜੇ ਕੁਝ ਉੱਥੇ ਗਲਤ ਹੁੰਦਾ ਹੈ ਤਾਂ ਮੈਂ ਅੱਛੀ ਜਿਹੜਾ ਉੱਥੇ ਮੈਨੇਜਰ ਹੈ ਜੋ ਵੀ ਧਾਰਮਿਕ ਸਥਾਨ ਦਾ, ਉਸਨੂੰ ਇਹ ਕਹਿ ਸਕਾਂ ਕਿ ਸਰ ਇੱਥੇ ਇਹ ਗਲਤੀ ਹੋ ਰਹੀ ਹੈ, ਸਾਨੂੰ ਇਹ ਚੇਂਜ ਕਰ ਲੈਣਾ ਚਾਹੀਦਾ ਸੀ। ਇੱਥੇ ਕੀ ਸੀ ਕਿ ਮੈਂ ਚੇਂਜ ਨਹੀਂ ਕਰਨਾ ਚਾਹੁੰਦਾ। ਇੱਥੇ ਕਹਿੰਦੇ ਕਿ ਨਹੀਂ, ਜਿਹੜਾ ਰੂਲ ਕਿਸੇ ਖਾਸ ਵਿਅਕਤੀ ਨਾਲ ਇਨਜਸਟਿਸ ਕਰ ਰਿਹਾ ਹੈ ਉਸਨੂੰ ਚੇਂਜ ਕਰ ਦੇਣਾ ਚਾਹੀਦਾ ਹੈ। ਇੱਥੇ ਉਹ ਮਿਲ ਕੇ ਇਸ ਤਰ੍ਹਾਂ ਲੜਾਈ ਕਰਕੇ ਨਹੀਂ, ਝਗੜਾ ਕਰਕੇ ਨਹੀਂ, ਵਾਇਲੈਂਟ ਹੋ ਕੇ ਨਹੀਂ, ਫਿਰ ਤਾਂ ਬੈਡ ਵਿੱਚ ਆ ਗਿਆ। ਬੈਡ ਵਿੱਚ ਹੈ ਨਾ, ਬੈਡ ਦੀ ਇਹ ਥਿਊਰੀ ਨਹੀਂ ਹੈ। ਗੁੱਡ ਡੈਮੋਕਰੇਟਿਕ ਵੇ ਨਾਲ ਗੱਲਬਾਤ ਕਰਕੇ, ਮਨਾ ਕੇ, ਲੌਜਿਕ ਦੇ ਕੇ ਇਹ ਵਾਲਾ ਰੂਲ ਜਿਹੜਾ ਹੈ ਸਾਨੂੰ ਥੋੜਾ ਇਹਨਾਂ ਸ਼ਖਸ ਲਈ ਬਦਲ ਦੇਣਾ ਚਾਹੀਦਾ ਹੈ, ਠੀਕ। ਇੱਕ ਸ਼ਖਸ ਨੂੰ ਪੁੱਛਿਆ ਗਿਆ, ਇੱਦਾਂ ਦਾ ਸ਼ਖਸ ਹੀ ਨਹੀਂ ਮਿਲਿਆ, ਈਵਨ ਕੋਹਲਬਰਗ ਨੂੰ ਇਹ 6ਵਾਂ, ਮੈਂ ਇੱਥੇ ਕਿਉਂ ਨੀ 6 ਨੰਬਰ ਪਾਇਆ? ਚਲੋ ਪਾ ਦਿੰਦਾ, ਤੁਸੀਂ ਕਹਿੰਦੇ ਆ ਕਿਉਂਕਿ ਉਹਨੂੰ ਇੱਦਾਂ ਦਾ ਸ਼ਖਸ ਹੀ ਨਹੀਂ ਮਿਲਿਆ ਕਿ ਜਿਹੜਾ ਇਸ ਲਈ ਜਾ ਰਿਹਾ ਕਿ ਮੈਂ ਹਿਊਮੈਨਿਟੀ ਲਈ ਜਾ ਰਿਹਾ, ਮੈਂ ਯੂਨੀਵਰਸ ਲਈ ਜਾ ਰਿਹਾ, ਮੈਂ ਗੋਡ ਲਈ ਜਾ ਰਿਹਾ, ਮੈਂ ਸਰਬੱਤ ਦੇ ਭਲੇ ਲਈ ਜਾ ਰਿਹਾ, ਮੈਂ ਨਾ ਕੁਛ ਡਰ ਹੈ, ਨਾ ਮੇਰਾ ਕੋਈ ਇੰਟਰਸਟ ਹੈ, ਨਾ ਮੈਂ ਪ੍ਰੇਜ਼ ਲੈਣਾ ਚਾਹੁੰਦਾ ਹਾਂ, ਨਾ ਮੇਰੇ ਲਈ ਰੂਲ ਹੈ ਕਿ ਮੈਂ ਆਪਣੇ ਧਾਰਮਿਕ ਸਥਾਨ ਚ ਜਾਣਾ, ਨਾ ਹੀ ਮੈਂ ਇੱਥੇ ਕੋਈ ਪਰਿਵਰਤਨ ਦੀ ਗੱਲ ਕਰਦਾ ਹਾਂ। ਮੈਂ ਤਾਂ ਇਹ ਦੇਖਦਾ ਹੈ ਕਿ ਸਰਬੱਤ ਦਾ ਭਲਾ, ਹਿਊਮੈਨਿਟੀ ਦਾ ਭਲਾ, ਮੇਰੇ ਲਈ ਕੋਈ ਵੀ ਮੇਰੇ ਧਾਰਮਿਕ ਸਥਾਨ ਚ ਆਵੇ ਉਹ ਇੱਕ ਇਨਸਾਨ ਹੈ, ਮੈਂ ਉਹਨੂੰ ਇਨਸਾਨ ਦੀ ਨਜ਼ਰ ਨਾਲ ਦੇਖਦਾ ਹਾਂ, ਬੇਸ਼ੱਕ ਉਹਦੀ ਕੋਈ ਜ਼ਾਤ ਹੈ, ਕੋਈ ਜੈਂਡਰ ਹੈ, ਕੋਈ ਉਸਦੀ ਕਮਿਊਨਿਟੀ ਹੈ, ਕੋਈ ਬੈਕਗ੍ਰਾਉਂਡ ਹੈ, ਮੈਂ ਉਸਨੂੰ ਇੱਕ ਸੁਪਰੀਮ ਹਿਊਮਨ ਲੈ ਕੇ ਉਹ ਉਸਨੂੰ ਸਰਵ ਕਰਾਂਗਾ, ਠੀਕ ਹੈ। ਸੋ ਇਸ ਤਰ੍ਹਾਂ ਦੇ ਸ਼ਖਸ ਨਹੀਂ ਮਿਲਣਗੇ। ਸੋ ਕੋਹਲਬਰਗ ਬਰੀਫ ਚ ਇਹ ਕਹਿੰਦਾ ਹੈ, ਡਿਟੇਲ ਚ ਅਸੀਂ ਕਰਾਂਗੇ ਕਿ ਇਹ ਥਿਊਰੀ ਡਿਟੇਲ ਚ ਕਰਾਂਗੇ, ਲੇਕਿਨ ਇੰਨਾ ਤੁਸੀਂ ਸਮਝ ਲਓਗੇ ਤਾਂ ਤੁਹਾਨੂੰ ਲਗਭਗ ਥਿਊਰੀ ਕਲੀਅਰ ਹੋ ਜਾਏਗੀ। ਨੈਕਸਟ ਹੈ ਕਿ ਜੋ ਪਿਆਜੇ ਦੇ ਵੈਗੋਸਕੀ ਨੇ ਕੋਗਨੇਟਿਵ ਡਿਵੈਲਪਮੈਂਟ ਕੀ ਕਿਹਾ ਸੀ, ਉਸ ਚ ਛੋਟਾ ਜਿਹਾ ਫਰਕ ਕਰਾਂਗੇ। ਇਹ ਗੱਲ ਯਾਦ ਰੱਖਣੀ ਹੈ ਕਿ ਜੋ ਲਰਨਰ ਹੈ, ਇਹ ਲਰਨਰ ਹੈ, ਲਰਨਰ ਇੰਟਰੈਕਟ ਕਿਹਦੇ ਨਾਲ ਕਰਦਾ? ਐਨਵਾਇਰਮੈਂਟ ਨਾਲ। ਐਨਵਾਇਰਮੈਂਟ ਚ ਮਤਲਬ ਮਟੀਰੀਅਲ ਹੈ, ਮਟੀਰੀਅਲ ਦੀ ਐਗਜ਼ਾਮਪਲ ਅਸੀਂ ਲਈ ਹੈ ਮੰਨ ਲਓ ਕਲੇ, ਠੀਕ। ਪਿਆਜੇ ਕਹਿੰਦਾ ਹੈ ਕਿ ਇਹ ਜੋ ਉਹਦਾ ਮਦਰ ਹੈ, ਫਾਦਰ ਹੈ, ਟੀਚਰ ਹੈ, ਬ੍ਰਦਰ ਹੈ, ਇਸ ਬੱਚੇ ਦਾ ਕੋਈ ਵੀ ਸੋਸ਼ਲ ਰਿਲੇਸ਼ਨ, ਠੀਕ। ਦੇਖੋ, ਇਹੀ ਪੈਡਾਗੋਜੀ ਬਣ ਜਾਣੀ ਹੈ, ਇਹੀ ਲੈਂਗੁਏਜ ਤੇ ਅਪਲਾਈ ਹੋ ਜਾਣੀ ਹੈ, ਇਹੀ ਮੈਥਸ ਤੇ, ਇਹੀ ਸਾਇੰਸ ਤੇ, ਇਹੀ ਸੋਸ਼ਲ ਸਾਇੰਸ ਤੇ। ਇੱਥੇ ਲਰਨਰ ਵੀ ਆ ਗਿਆ, ਐਨਵਾਇਰਮੈਂਟ ਵੀ ਆ ਗਿਆ, ਤੇ ਹੈਰੀਡਿਟੀ ਵੀ ਪਿੱਛੇ ਆ ਗਈ, ਐਨਵਾਇਰਮੈਂਟ ਨਾਲ ਉਹਦਾ ਇੰਟਰੈਕਸ਼ਨ ਉਹ ਵੀ ਕਵਰ ਹੋ ਰਿਹਾ। ਓਲਸੋ ਇਹ ਟੀਚਰ ਹੈ, ਇਸਨੇ ਇਹਨੂੰ ਕਲੇ ਪ੍ਰੋਵਾਈਡ ਕਰ ਦਿੱਤੀ। ਫੋਰ ਐਗਜ਼ਾਮਪਲ, ਇਹ ਕਲੇ ਮੰਨ ਲਓ ਇਹ ਦੇ ਦਿੱਤੀ, ਇਹੀ ਸੀਨ ਅਸੀਂ ਲੈ ਕੇ ਚੱਲ ਜਾਂਦੇ ਹਾਂ, ਇਹਦੇ ਵਿੱਚ ਡਿਫਰੈਂਸ ਸਮਝ ਲੈਂਦੇ ਹਾਂ। ਪਿਆਜੇ ਕਹਿੰਦਾ ਹੈ ਕਿ ਇਹ ਮਟੀਰੀਅਲ ਜਾਂ ਐਨਵਾਇਰਮੈਂਟ ਨਾਲ ਬੱਚਾ ਇੰਟਰੈਕਟ ਕਰਦਾ ਹੈ, ਇੰਟਰੈਕਟ ਕਰਕੇ ਉਹ ਉਸ ਮਟੀਰੀਅਲ ਦੀ, ਫੋਰ ਐਗਜ਼ਾਮਪਲ ਮਿੱਟੀ ਜੋ ਹੈ ਸਖਤ ਹੁੰਦੀ ਹੈ, ਮਿੱਟੀ ਟੁੱਟ ਜਾਂਦੀ ਹੈ, ਮਿੱਟੀ ਚ ਕਲਰ ਹੁੰਦੇ ਹੈ, ਮਿੱਟੀ ਸੋਫਟ ਵੀ ਹੋ ਜਾਂਦੀ ਹੈ ਪਾਣੀ ਪਾਏ ਤੇ ਵਗੈਰਾ, ਹੈ ਨਾ। ਇਹ ਸਾਰੀ ਇਨਫੋਰਮੇਸ਼ਨ ਇਹਦੇ ਨਾਲ ਇੰਟਰੈਕਟ ਕਰਕੇ ਆਪਣੇ ਬ੍ਰੇਨ ਚ ਬਿਠਾਉਂਦਾ ਹੈ, ਇਹ ਇਸਦੀ ਨੌਲੇਜ ਬਣ ਜਾਂਦੀ ਹੈ। ਇਹਦੇ ਵਿੱਚ
इस शख्स का कोई योगदान नहीं है, इसका एक योगदान है कि इसने वो मटीरियल एनवायरमेंट अच्छा देना है, बाकी कुछ नहीं करना, ठीक, इसने कोई दखल नहीं देना। ते जदों एक होर व्यक्ति आता है ते वो की करता है, फॉर एग्जाम्पल ए प्ले कर रहे हैं, इसनों मैं तीन एग्जाम्पल नाल समझाना कि ए जो ब्लॉक्स हैं बच्चे ने मान लो उपर रखने हैं, ए रख रहे हैं, मान लो ए इथे ब्लॉक रखिया, ए ब्लॉक दूजा इथे रखिया, तीजा इथे रखिया, ते ए गिर गया, ठीक है। दूजा व्यक्ति जिसने वो मटीरियल प्रोवाइड किया सी वो उन्हां नूं क्वेश्चन प्रोवाइड सॉरी क्वेश्चन पूछदे है, ए क्वेश्चन इस तरह पूछदे हो कि बेटा ए क्यों गिर रहा है, ठीक। तीसरा व्यक्ति उसकी मदर आती है, नहीं वो बाद विच चलो कर दे, ते बच्चा सोच रहा है कि क्यों गिरया है, बच्चा फिर डूइंग करके देखता है, फिर गिरता है, फिर डूइंग करके देखता है, वो कहते हैं कि तुसी देखो कि पहला जेड़ा है बेटा ए नूं कहंदे आ बेटा पहला क्यों टिकिया होया है, उसका कारण लभो, जिस कारण करके ये पहला टिकिया होया है वो कारण अप्लाई करोगे तां इसने दूजे ब्लॉक ने उपर टिकना है, ठीक। ते बच्चे ने खुद सोचा कि यार ये सेंटर विच पिया है, ये मैं सेंटर च नहीं रख रहा, साइड ते रख रहा हाँ, उसने अगला ब्लॉक इत्थे करके सेंटर ते रखिया, ते उसने की बिहेवियर च आ गया, थिंकिंग च आ गया कि जो सेंटर ते ब्लॉक रखते हैं तो गिरदा नहीं है, ठीक। तीसरा व्यक्ति आंदा है, वो की कहना है कि जो बच्चे ब्लॉक गिर रहा है उसनों कहना है कि बेटा इसमें सेंटर में रख ला फिर भी नहीं गिरेगा, ठीक। एनी